पहले पातशाह महाराज जी का अवतरण होंदा है, फिर बाबा आया करतारपुर, भेखो दासी सगल उतारा, पैर संसारी कपड़े मंजी बैठ किया अवतारा। गुरु नानक पातशाह महाराज देखो जे सतगुरु पातशाह बनारस काशी वाल जाते भगवे रंग के कपड़े, जे मक्के मदीने जाते तो नील वस्त्र पहन बरवारी, ते जदों बाबा करतारपुर आ जांदा फिर संसारियां वाले कपड़े पा लैंदा, वड्डा झग्गा वड्डा मड़ासा खुला चादरा ते मंजी ते बैठ के संसारियां वाले कम। बाबा नानक नानक ही है, कपड़िया नाल विचार नहीं बदली। हुण बाबे नानक ने कुछ नवा कीता, जदों कुछ नवा कीता, देखो रूटीन दियां गल्लां कदी खबर बनी है, जदों कुछ वखरा होए वो खबर बनती है। फलाने ने रोटी खा ली, चाह पी ली, कपड़े पहन ले, दफ्तर चला गया, कोई खबर बनी? इधर रोज का काम है। पर जदों नवा कोई एक्सीडेंट हो जाता वो खबर बनती है, नवा कुछ होता खबर बनती है। बाबे नानक ने दुनिया तो हट के जड़िया रूढ़ीवाद सी, जड़ियां पुरानियां कसीटियां पसीटियां मरादा से बाबे नानक ने पाड़ के परां सुटतियां। ए नहीं कुछ करना, भावे जनेऊ दी गल सी, भावे तीर्थां ते जाण दी गल सी, भावे इशनान करन दी गल सी, भावे पितर पूजा दी गल सी, भावे दान पुन दी गल सी, भावे श्राद्ध करन दी गल सी, बाबे नानक ने उह पुरानियां कसीटियां पसीटियां मर्यादा सारियां पासे करतियां, एक नवीन तां नवीं विचार दित्ती। लोग टोलियां दे टोले तीर्थां दे भड़कदे फिरदे सी, बाबा कहण लगा तीर्थ नामण जाओ, तीर्थ नाम है, तीर्थ शब्द विचार अंतर ज्ञान है। श्राद्धां दी गल करदी, पिंड भरौण दी गल करदे, बाबा जी ने आख्या मैं तां जिउंदे जी मां बाप दी सेवा करदा, मरन तों बाद की पता, मां बाप नूं जिउंदे जी पुछो ना, उह रोटी तों तरसदे रहण, दवाई तों तरसदे रहण, उन्हां दे मरण तो बाद कीते श्राद्धां दा की फायदा, जिउंदे जी मां बाप दी सेवा करो। गुरु नानक साहिब महाराज जी ने नवी विचारधारा रखी, 3.5 करोड़ गुरु नानक दा सिख सजिया, और गुरु नानक तो लैके 10वें पातशाह तक नवापन कीता गया। 10वें पातशाह महाराज जी दा प्रकाश गुरपुरब आपां मना रहे। हुण गुरु गोबिंद सिंह महाराज जी नूं प्रकाश देण वाली पहला कुख तां वेखो किहड़ी आ, ते मुख ते नाम आएगा धन माता गुजर कौर। धन माता गुजर कौर दा पेका है अंबाले दे लागे लखनौर पिंड, इथों दा रहण वाला खत्री लाल चंद, बीबी बिशन कौर इन्हां दे घर है, 2 पुत्र ते इक धी। माता गुजर कौर धीरज वाली है, जिगरे वाली है, भाणे च रहण वाली है। एक बार खत्री लाल चंद ने दोनों जी ने हाथ जोड़ के गुरु हरगोबिंद साहब दे अगे बेनती की, पातशाह तुहाडा पुत्र तेग बहादुर ते साडी धी गुजरी दा सुभा बड़ा रलदा, तुहाडा पुत्र बड़ा धीर जवान है, जिगरे वाला है, सत संतोख वाला है, प्यार वाला है, साडी धी दा भी बड़ा जिगरे वाला सुभा, इन्हां दा सुभा बड़ा रलदा, जे रिश्ता कबूल लो। महाराज ने रिश्ता कबूलिया, 1633 दे विच आनंद कारज हो गया। आनंद कारज तो बाद बड़ा लंबा समा बाबे बकाले बैठे प्रचार कीता, अजे सतगुरु गुरु तेग बहादुर पातशाह महाराज गुरता गद्दी ते बैठ के कुछ सुखावां साह कह लो, जब दुनिया नूं प्रचार सेध गुरमत दी विचारधारा देनी लगे ने, उस वेले माहौल विगड़ना शुरू हो गया। जे अज दे नौजवान बच्चियां ने मां बाप दा सत्कार करना सीखना होए ते गुरु तेग बहादुर पातशाह नूं पढ़ो। महाराज ने माखोवाल दी धरती मुल खरीदी,
ਨਾਂ ਕਿਹਦੇ ਲਵਾਈ? ਆਨੰਦਪੁਰ ਸਾਹਿਬ ਦੇ ਤਿੰਨ ਨਾਂ ਨੇ, ਪਹਿਲਾ ਮਾਖੋਵਾਲ, ਦੂਜਾ ਚੱਕ ਨਾਨਕੀ। ਨਾਨਕੀ ਕੌਣ ਹੈ? ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਸਤਿਕਾਰ ਯੋਗ ਮਾਤਾ ਜੀ। ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਧਰਤੀ ਖਰੀਦੀ ਆਨੰਦਪੁਰ ਸਾਹਿਬ ਵਾਲੀ, ਆਪਣੀ ਮਾਂ ਦੇ ਨਾਂ ਲਵਾਈ। ਇਹਦੇ ਤੋਂ ਕੀ ਸਿੱਖਦੇ ਆਪਾਂ ਕਿ ਮਾਂ ਦਾ ਕਿੰਨਾ ਸਤਿਕਾਰ ਕਰਦੇ ਨੇ ਗੁਰੂ ਤੇਗ ਬਹਾਦਰ ਪਾਤਸ਼ਾਹ, ਕਿੰਨਾ ਪਿਆਰ ਕਰਦੇ ਨੇ। ਜੇ ਪਿਤਾ ਗੁਰੂ ਹਰਗੋਬਿੰਦ ਸਾਹਿਬ ਨੇ ਗੁਰਤਾ ਗੱਦੀ ਨਹੀਂ ਦਿੱਤੀ, ਕੋਈ ਝਗੜਾ ਨਹੀਂ। ਦੇਖੋ ਪਹਿਲੇ ਗੁਰੂਆਂ ਦੇ ਪੁੱਤਰ ਗੁਰਤਾ ਗੱਦੀਆਂ ਲਈ ਝਗੜਾ ਕਰਦੇ ਆਏ ਜੀ, ਕਬਜ਼ਾ ਕਰਦੇ ਆਏ। ਕਰਤਾਰਪੁਰ ਸਾਹਿਬ ਗੁਰੂ ਨਾਨਕ ਨੇ ਵਸਾਇਆ ਸਿੱਖੀ ਦਾ ਕੇਂਦਰ, ਗੁਰਤਾ ਗੱਦੀ ਗੁਰੂ ਅੰਗਦ ਸਾਹਿਬ ਨੂੰ ਮਿਲੀ। ਬਾਬਾ ਲਖਮੀ ਚੰਦ ਸ੍ਰੀ ਚੰਦ ਕਬਜ਼ਾ ਕਰਕੇ ਬਹਿ ਗਏ, ਹੱਕ ਜਤਾਉਣ ਲੱਗ ਗਏ, ਸਿੱਖੀ ਦੀ ਗੱਲ ਖਤਮ ਹੋ ਗਈ। ਗੁਰੂ ਅੰਗਦ ਸਾਹਿਬ ਨੂੰ ਆਖਿਆ ਕਿ ਤੁਸੀਂ ਖੰਡੂਰ ਸਾਹਿਬ ਚਲੋ। ਫੇਰ ਵਸਾਇਆ, ਫੇਰ ਉਹਾਣ ਸਤਿਗੁਰ ਖਾਡੂਰ। ਗੁਰੂ ਅੰਗਦ ਸਾਹਿਬ ਨੇ ਖੰਡੂਰ ਸਾਹਿਬ ਸਿੱਖੀ ਦਾ ਕੇਂਦਰ ਪ੍ਰਗਟ ਕੀਤਾ। ਗੁਰਤਾ ਗੱਦੀ ਗੁਰੂ ਅਮਰਦਾਸ ਜੀ ਨੂੰ ਬਖਸ਼ੀ। ਬਾਬੇ ਦਾਤੂ ਬਾਬੇ ਦਾਸੂ ਨੇ ਕਬਜ਼ਾ ਕਰ ਲਿਆ, ਸਿੱਖੀ ਦੀ ਗੱਲ ਫਿਰ ਕੋਈ ਨਹੀਂ। ਕਹਿਣ ਲੱਗੇ ਜੀ ਤੁਸੀਂ ਮਹਾਰਾਜ ਗੋਇੰਦਵਾਲ ਸਾਹਿਬ ਪਹੁੰਚੋ। ਗੁਰੂ ਅਮਰਦਾਸ ਮਹਾਰਾਜ ਜੀ ਨੇ ਪਤਾ ਬਦਲਿਆ, ਗੋਇੰਦਵਾਲ ਸਾਹਿਬ ਸਿੱਖੀ ਦਾ ਕੇਂਦਰ ਪ੍ਰਗਟ ਕੀਤਾ। ਗੁਰਤਾ ਗੱਦੀ ਭਾਈ ਜੇਠਾ ਗੁਰੂ ਰਾਮਦਾਸ ਜੀ ਨੂੰ ਬਖਸ਼ਿਸ਼ ਹੋਈ ਤੇ ਪੁੱਤਰਾਂ ਨੇ ਫਿਰ ਕਬਜ਼ਾ ਕਰ ਲਿਆ। ਸਤਿਗੁਰੂ ਗੁਰੂ ਰਾਮਦਾਸ ਮਹਾਰਾਜ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਸਿੱਖੀ ਦਾ ਕੇਂਦਰ ਪ੍ਰਗਟ ਕੀਤਾ। ਹੁਣ ਦੇਖੋ ਬਾਬਾ ਮੋਹਨ ਜੀ ਦੇ ਕੋਲ ਪੋਥੀਆਂ ਨੇ, ਬਾਣੀ ਦੀ ਤਾਬਿਆ ਬਹਿੰਦਾ, ਸਿੱਖੀ ਦੀ ਗੱਲ ਫਿਰ ਕੋਈ ਨਹੀਂ ਕਰਦਾ। ਜੇ ਸਿੱਖੀ ਦੇ ਅਨੁਕੂਲ ਬਾਬਾ ਮੋਹਨ ਹੁੰਦਾ ਤਾਂ ਗੁਰੂ ਅਮਰਦਾਸ ਮਹਾਰਾਜ ਜੀ ਨੇ ਜਿਹੜੇ ਮੰਜੀਆਂ ਪੀੜੇ ਪ੍ਰਚਾਰਕ ਥਾਪੇ ਉਹਨਾਂ ਚ ਇਹਦਾ ਨਾਮ ਹੋਣਾ ਚਾਹੀਦਾ ਸੀ। ਇਹ ਤੋਂ ਭਾਵ ਪਤਾ ਲੱਗਦਾ ਹੈ ਵੀ ਸਿੱਖੀ ਦੀ ਗੱਲ ਨਹੀਂ ਕਰਦਾ, ਭਾਵੇਂ ਪੋਥੀਆਂ ਕੋਲ ਨੇ ਪਰ ਫਿਰ ਵੀ ਹੰਕਾਰ ਹੈ। ਜ਼ਰੂਰੀ ਨਹੀਂ ਹੈ ਪੋਥੀਆਂ ਘਰ ਰੱਖੀਆਂ ਤੇ ਜੀਵਨ ਗੁਰਬਾਣੀ ਅਨੁਸਾਰ ਹੀ ਹੋਵੇ, ਤੇ ਕਮਾਉਣ ਵਾਲੀ ਬਾਤ ਹੈ, ਇਹ ਤੇ ਜੀਵਨ ਚ ਲਾਗੂ ਕਰਨ ਵਾਲੀ ਖੇਡ ਹੈ। ਗੁਰੂ ਰਾਮਦਾਸ ਮਹਾਰਾਜ ਜੀ ਨੇ ਸ੍ਰੀ ਅੰਮ੍ਰਿਤਸਰ ਸਾਹਿਬ ਨੂੰ ਸਿੱਖੀ ਦਾ ਕੇਂਦਰ ਪ੍ਰਗਟ ਕੀਤਾ। ਹੁਣ ਘਰ ਚ ਲਾਇਕ ਪੁੱਤਰ ਹੈ ਗੁਰੂ ਅਰਜਨ ਦੇਵ ਪਾਤਸ਼ਾਹ, ਹਾਲਾਂਕਿ ਵੱਡਾ ਪੁੱਤਰ ਲੜਾਈ ਕਰਦਾ ਹੈ, ਹੱਕ ਜਤਾਉਂਦਾ ਹੈ। ਗੁਰੂ ਅਰਜਨ ਦੇਵ ਪਾਤਸ਼ਾਹ ਗੁਰਤਾ ਗੱਦੀ ਤੇ ਬੈਠੇ ਤੇ ਤੱਤੀ ਤਵੀ ਤਿਆਰ ਹੈ। ਗੁਰੂ ਹਰਗੋਬਿੰਦ ਸਾਹਿਬ ਗੁਰਤਾ ਗੱਦੀ ਤੇ ਬੈਠੇ ਤੇ ਗਵਾਲੀਅਰ ਦਾ ਕਿਲ੍ਹਾ ਚਾਰ ਜੰਗਾਂ ਨੇ। ਗੁਰੂ ਹਰਗੋਬਿੰਦ ਸਾਹਿਬ ਜੀ ਨੇ ਗੁਰਤਾ ਗੱਦੀ ਬਖਸ਼ਿਸ਼ ਕਰ ਦਿੱਤੀ ਪੋਤਰੇ ਨੂੰ। ਗੁਰੂ ਤੇਗ ਬਹਾਦਰ ਪਾਤਸ਼ਾਹ ਲਾਇਕ ਪੁੱਤਰ ਹੈ, ਭਾਣੇ ਚ ਰਹਿਣ ਵਾਲੇ ਨੇ, ਪਰ ਕਹਿਣ ਲੱਗੇ ਗੁਰੂ ਪੁੱਤਰ ਹੋਣ ਦਾ ਫਰਜ਼ ਕੀ ਹੁੰਦਾ ਹੈ? ਗੁਰਤਾ ਗੱਦੀ ਨਹੀਂ ਮਿਲੀ। ਤੇਗ ਬਹਾਦਰ ਪਾਤਸ਼ਾਹ ਇਹ ਆਖਿਆ ਸੀ ਪਿਤਾ ਜੀ ਸਾਡੇ ਲਈ ਕੀ ਹੁਕਮ ਹੈ? ਕਹਿਣ ਲੱਗੇ ਤੁਸੀਂ ਬਾਬੇ ਬਕਾਲੇ ਜਾਓ, ਉੱਥੇ ਕੀ ਕਰਨਾ ਹੈ? ਕਹਿਣ ਲੱਗੇ ਗੁਰੂ ਪੁੱਤਰ ਹੋਣ ਦਾ ਫਰਜ਼ ਨਿਭਾਓ। ਗੁਰਤਾ ਗੱਦੀ ਨਹੀਂ ਮਿਲੀ, ਸਿੱਖੀ ਦਾ ਪ੍ਰਚਾਰ ਫਿਰ ਵੀ ਹੈ। ਅਸੀਂ ਤੇ ਕਹਿੰਦੇ ਵੀ ਮੇਰੇ ਕੋਲ ਵੱਡਾ ਪਦ ਹੋਏਗਾ ਤੇ ਮੈਂ ਸੇਵਾ ਕਰ ਸਕਦਾ, ਉਹ ਤਾਂ ਹੋ ਹੀ ਨਹੀਂ ਸਕਦੀ। ਮਹਾਰਾਜ ਨੇ ਬਿਨਾਂ ਗੱਦੀ ਤੋਂ, ਬਿਨਾਂ ਗੁਰਤਾ ਗੱਦੀ ਤੋਂ ਪੰਜਾਬ ਦੇ ਅੰਦਰ ਸਿੱਖੀ ਦਾ ਪ੍ਰਚਾਰ ਕੀਤਾ। 200 ਤੋਂ ਵੱਧ ਰਿਲੇਟਡ ਗੁਰਦੁਆਰਾ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਗੁਰਤਾ ਗੱਦੀ ਤੇ ਬੈਠੇ। ਮਹਾਰਾਜ ਨੇ ਆਨੰਦਪੁਰ ਸਾਹਿਬ ਵਸਾਇਆ ਤੇ ਆਸਾਮ ਦੇ ਵਿੱਚ ਮਾਹੌਲ ਖਰਾਬ ਹੋ ਗਿਆ। ਸਤਿਗੁਰ ਪਾਤਸ਼ਾਹ ਆਪਣੇ ਪਰਿਵਾਰ ਸਹਿਤ ਆਸਾਮ ਦੀ ਧਰਤੀ ਨੂੰ ਗਏ। ਸਮਾਂ ਪਾ ਕੇ ਸਤਿਕਾਰਯੋਗ ਮਾਤਰ ਗੁਜਰ ਕੌਰ ਜੀ ਦੇ ਕੁੱਖ ਦੇ ਵਿੱਚ ਪੁੱਤਰ ਦਾ ਨਿਵਾਸ ਹੋਇਆ। ਪਟਨਾ ਸਾਹਿਬ ਦੀ ਧਰਤੀ ਤੇ ਪਹੁੰਚੇ, ਸਫ਼ਰ ਹੋਰ ਗਾਹ ਨਹੀਂ ਕੀਤਾ ਜਾ ਸਕਦਾ ਸੀ, ਉੱਥੇ ਰੁਕੇ ਨੇ। ਹੁਣ ਤੁਸੀਂ ਗੁਰੂ ਤੇਗ ਬਹਾਦਰ ਪਾਤਸ਼ਾਹ ਸਤਿਕਾਰਯੋਗ ਮਾਤਾ ਗੁਜਰ ਕੌਰ ਦਾ ਜੀਵਨ ਵੇਖੋ। 1633 ਦੇ ਵਿੱਚ ਆਨੰਦ ਕਾਰਜ ਹੋਇਆ ਜੀ, 1666 ਦੇ ਵਿੱਚ ਘਰ ਚ ਸੰਤਾਨ ਆ ਰਹੀ ਹੈ, ਘਰ ਚ ਸੰਤਾਨ ਦਾ ਜਨਮ ਹੋਣ ਲੱਗਾ। ਧੀ ਇੱਕ ਪੁੱਤਰ ਹੈ, ਇਹ ਬਾਅਦ ਦੀ ਖੇਡ ਹੈ, ਅਜੇ ਇੰਨਾ ਪਤਾ ਵੀ ਘਰ ਚ ਸੰਤਾਨ ਆਉਣ ਵਾਲੀ ਹੈ।
1633 प्लस 66 दे विच होर 33 जोड़ो 33 साल गुरु तेग बहादुर पातशाह दे घर कोई औलाद नहीं है। हुण आपां अपने आप नूं सामने रख के तोलीए कि अज साडे घर च पुत व्याया नूं घर आउंदी है, एक साल उपर लंघ जे ते चलो दब्बे घुट्टे दूजा साल भी लंघ जे, ते तीजे साल जे घर च कोई बाल पैदा नहीं ना होया उस नूं नूं पुछो पिओ दा वसना किड्डा औखा कर दिंदे सी। दुनिया च विंगा टिड्डा केड़ा बाबा जी दे को जाके नहीं राख रखदे सी औलाद वास्ते। हुण तुसी देखना गुरु नानक दे घर च दो गोबिंद ने, गुरु हरगोबिंद साहब ते गुरु गोबिंद सिंह महाराज। गुरु हरगोबिंद साहब दादा है ते गुरु गोबिंद सिंह महाराज पुत्र है। दादे ते पोते दीयां निशानियां वेखो। गुरु हरगोबिंद साहब जी दा भी बहुत समय बाद जन्म हुंदा है पिता दे घर। आपां सारे माता गंगा जी दा इतिहास पढ़दे ना, जदों बाबा बुड्ढा साहब को जाके अरदास करांदे ने समा पा के, ਉਹ ਵੀ ਸ਼ਹੀਦ ਦਾ ਪੁੱਤ ਹੈ, ਉਹ ਵੀ ਸ਼ਹੀਦ ਦਾ ਪੁੱਤ ਹੈ। ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਸਤਿਕਾਰਯੋਗ ਲਖਤੇ ਸਿਰ ਗੁਰੂ ਹਰਗੋਬਿੰਦ ਸਾਹਿਬ, ਉਹ ਵੀ ਇਕਲੌਤੀ ਔਲਾਦ, ਉਹ ਵੀ ਇਕਲੌਤੀ ਔਲਾਦ ਹੈ। ਉਹ ਵੀ ਤਖ਼ਤ ਤੇ ਬੈਠਦੇ ਨੇ, ਤਖ਼ਤ ਲਾ ਕੇ ਅਕਾਲ ਤਖ਼ਤ, ਤੇ ਗੁਰੂ ਹਰਗੋਬਿੰਦ ਸਿੰਘ ਮਹਾਰਾਜ ਤਖ਼ਤ ਤੇ ਬੈਠਦੇ ਨੇ। ਉਹ ਵੀ ਸ਼ਸਤਰ ਪਹਿਨਦੇ ਨੇ, ਉਹ ਵੀ ਸ਼ਸਤਰਧਾਰੀ ਨੇ। ਗੁਰੂ ਹਰਗੋਬਿੰਦ ਸਾਹਿਬ ਵੀ ਕਲਗੀ ਲਾਉਂਦੇ ਨੇ, ਗੁਰੂ ਗੋਬਿੰਦ ਸਿੰਘ ਮਹਾਰਾਜ ਵੀ ਕਲਗੀ ਲਾਉਂਦੇ ਨੇ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਵੀ ਜੰਗਾਂ ਦੇ ਵਿੱਚ ਜੂਝਦੇ ਨੇ। ਗੁਰੂ ਗੋਬਿੰਦ ਸਿੰਘ ਮਹਾਰਾਜ ਕਿੰਨੇ ਆਪਸੀ ਦੇਖੋ ਕਿੰਨੀਆਂ ਨਿਸ਼ਾਨੀਆਂ ਰਲਦੀਆਂ ਨੇ। 33 ਸਾਲ ਘਰ ਵਿੱਚ ਔਲਾਦ ਨਹੀਂ। ਗੁਰੂ ਤੇਗ ਬਹਾਦਰ ਪਾਤਸ਼ਾਹ ਕਿਤੇ ਜਾ ਕੇ ਝੋਲੀ ਅੱਡੀ ਹੋਵੇ ਭਾਣੇ ਚ ਨੇ ਤੇ ਆਪਾਂ ਕਿੱਥੇ ਖੜੇ। ਇੰਨਾ ਸਮਾਂ ਲੱਗ ਸਕਦਾ ਹੈ, ਇਹ ਤੇ ਕੁਦਰਤੀ ਦਾਤ ਹੈ। ਅੱਛਾ ਫਿਰ ਇੰਨੇ ਸਮੇਂ ਬਾਅਦ ਘਰ ਚ ਔਲਾਦ ਦਾ ਆਣਾ ਹੋਏ ਤੇ ਬਾਪੂ ਫੇਰ ਘਰ ਨਾ ਹੋਵੇ। ਬਾਲ ਗੋਬਿੰਦ ਰਾਏ ਦਾ ਆਗਮਨ ਹੁੰਦਾ ਹੈ, ਗੁਰੂ ਤੇਗ ਬਹਾਦਰ ਪਾਤਸ਼ਾਹ ਕਿੱਥੇ ਨੇ? ਆਸਾਮ ਦੀ ਧਰਤੀ ਤੇ, ਔਰ ਉਹ ਵੀ ਮਨੁੱਖਤਾ ਦਾ ਭਲਾ ਕਰਨ। ਗੁਰੂ ਤੇਗ ਬਹਾਦਰ ਪਾਤਸ਼ਾਹ ਮੇਰੇ ਵਾਂਗੂ ਪ੍ਰਚਾਰ ਕਰਨ ਥੋੜੀ ਗਏ ਸਨ, ਪੈਸੇ ਕਮਾਉਣ ਲਈ ਨਹੀਂ ਗਏ। ਗੁਰੂ ਤੇਗ ਬਹਾਦਰ ਪਾਤਸ਼ਾਹ ਮਨੁੱਖਤਾ ਦੇ ਭਲੇ ਲਈ ਗਏ। ਗੁਰੂ ਤੇਗ ਬਹਾਦਰ ਪਾਤਸ਼ਾਹ ਆਸਾਮ ਚ ਨੇ, ਘਰ ਦੇ ਵਿੱਚ ਬਾਲ ਗੋਬਿੰਦ ਰਾਏ ਦਾ ਆਗਮਨ ਹੁੰਦਾ ਹੈ। ਹੁਣ ਜਦੋਂ ਘਰ ਦੇ ਵਿੱਚ ਪੁੱਤਰ ਦਾ ਜਨਮ ਹੋਏ ਤੇ ਨਾਨਕੇ ਲਖਨੌਰ ਪਿੰਡ ਖਬਰ ਪਹੁੰਚਣੀ ਸੀ, ਖਬਰ ਗਈ। ਇੱਥੇ ਲਾਗੇ ਨਗਰ ਹੈ ਠਸਕਾ, ਠਸਕਾ ਪਿੰਡ, ਉਥੋਂ ਦਾ ਰਹਿਣ ਵਾਲਾ ਸੀ ਪੀਰ ਭੀਖਮ ਸ਼ਾਹ। ਜਦੋਂ ਇਹਨੂੰ ਪਤਾ ਚੱਲਿਆ, ਇਹਨੇ ਫਿਰ ਉਧਰ ਨੂੰ ਪੂਰਬ ਨੂੰ ਨਮਸਕਾਰ ਕੀਤੀ। ਉਸ ਵੇਲੇ ਭੀਖਮ ਸ਼ਾਹ ਬਹੁਤ ਵੱਡਾ ਸਕਾਲਰਸ਼ਿਪ ਹੈ, ਬਹੁਤ ਵੱਡਾ ਸਕਾਲਰ ਹੈ। ਮਾਨੋ ਇੱਕ ਮਦਰਸੇ ਦੇ ਵਿੱਚ, ਜਿਵੇਂ ਅੱਜ ਆਪਾਂ ਕਹਿ ਲਈਏ ਯੂਨੀਵਰਸਿਟੀ ਦੇ ਵਿੱਚ ਪੜ੍ਹਾਉਂਦਾ ਹੈ, ਜਿੰਨੇ ਵਿਦਿਆਰਥੀ ਨੇ ਉਹ ਸਾਰੇ ਦੇਖਦੇ ਨੇ ਵੀ ਭੀਖਮ ਸ਼ਾਹ ਬਜ਼ੁਰਗ ਹੋ ਗਿਆ, ਜਿਹੜਾ ਅੱਜ ਤੱਕ ਸਾਨੂੰ ਕਹਿੰਦਾ ਵੀ ਖੁਦਾ ਦਾ ਨੂਰ, ਅੱਲਾ ਦਾ ਨੂਰ ਪੱਛਮ ਦੇ ਵੱਲ ਹੈ, ਅੱਜ ਆਪ ਇਹ ਪੂਰਬ ਵੱਲੋਂ ਸਿਜਦੇ ਕਰ ਰਿਹਾ, ਨਮਾਜ਼ ਅਦਾ ਕਰ ਰਿਹਾ, ਇਹਨੂੰ ਹੋਇਆ ਕੀ ਆ? ਖੈਰ ਉਹਨਾਂ ਦੇ ਪੁੱਛਣ ਤੇ ਇਹੀ ਆਖਿਆ ਸੀ ਕਿ ਆਪਾਂ ਰੋਜ਼ ਖੁਦਾ ਦੇ ਚਰਨਾਂ ਚ ਨਮਾਜ਼ ਅਦਾ ਕਰਦੇ ਤੇ ਅੱਜ ਉਹੀ ਨੂਰ ਪੂਰਬ ਵਿੱਚ ਪ੍ਰਗਟ ਹੋਇਆ। ਇੱਥੇ ਹੀ ਬਸ ਨਹੀਂ, ਭੀਖਮ ਸ਼ਾਹ ਦੋ ਕੁੱਜੀਆਂ ਲੈ ਕੇ ਚੱਲ ਪਿਆ ਦਰਸ਼ਨਾਂ ਨੂੰ। ਕੋਈ 3 ਤੋਂ 4 ਮਹੀਨੇ ਦਾ ਸਮਾਂ ਲੱਗਾ ਤੁਰ ਕੇ ਜਾਣ ਨੂੰ ਪਟਨਾ ਸਾਹਿਬ ਦੀ ਧਰਤੀ ਤੇ। ਜਾ ਕੇ ਇਹਨੇ ਦਰਸ਼ਨ ਕੀਤੇ, ਦੋ ਕੁੱਜੀਆਂ ਰੱਖੀਆਂ ਨੇ। ਹੁਣ ਤੁਸੀਂ ਮੈਨੂੰ ਬਾਅਦ ਚ ਪੁੱਛੋ, ਗਿਆਨੀ ਜੀ ਕੁੱਜੀਆਂ ਚ ਕੀ ਸੀ? ਮੈਂ ਉਹ ਤੋਂ ਕੁੱਝ ਨਹੀਂ ਲੈਣਾ ਦੇਣਾ, ਮੈਂ ਤੇ ਜਿਹੜੀ ਵਿਚਾਰ ਸਮਝਾਉਣੀ ਗੱਲ ਉਹ ਕਰਨੀ ਆ। ਮਾਨੋ ਮਹਾਰਾਜ ਨੇ ਦੋਨੋਂ ਕੁੱਜੀਆਂ ਰੇੜ ਦਿੱਤੀਆਂ, ਡੋਲ ਦਿੱਤੀਆਂ ਨੇ। ਭੀਖਮ ਸ਼ਾਹ ਨੇ ਨਮਸਕਾਰ ਕੀਤੀ, ਬੜਾ ਖੁਸ਼ ਹੋਇਆ। ਨਾਲ ਦੇ ਚੇਲੇ ਬੜੇ ਸਨ, ਗਏ ਹੋਏ ਸੰਗਤ ਜਥਾ ਪੁੱਛਦੇ ਨੇ ਭੀਖਮ ਸ਼ਾਹ
बड़े मान सत्कार ना दर्शन करन आया सी। महाराज ने की किया, उन्होंने तो दोनों कुछ ही रेड़ दतिया। भीखन शाह कहिंदा बहुत वड्डा ज्ञान दिता महाराज ने। कहिंदे की समझाया? कहन लगे महाराज ने समझाया कि रब जिहड़ा उह कुजियां च इमारतां च कैद नहीं किया जा सकता। रब किसे इमारत का गुलाम नहीं है। रब ता घट घट में हर जू बसै संतन कयो पुकार। देखो आप बाणी पढ़ते इतिहास पढ़ते है ना, हस्त खेलत तेरे देवरे आया, भगत करत नामा पकड़ उठाया। हुण जिहड़े जात दे मानी सन, जात वर्ण वंड उच्ची जमात समझण वाले, उन्हें कहा भी तू तो शूद्र है, ते उठ के बाहर चल जा। बाहों फड़ के बाहर कढ दिता, लै कमली चलिया पलटाए। देवरे पाछे पिछलो सामने नहीं बहन देना, पिछे तो वेला ही था, पिछे बह गए जाके। हुण जदों भगत दे नाल इदां होया, अच्छा भगत साढ़े वांगू नहीं बाणी पढ़ता, मेरे दे सामने जपजी साहब दी जयजाद है, पढ़ी जाने जड़ी पौड़ी आ गई, पढ़ती छड़ती गां चले गए, पता लगे श्लोक पौन गुरु बाणी आ गया। साढ़े सामने जपजी साहब हो रहा हो, किन्ना के ध्यान दिने आपां। भगत इदां नहीं बाणी पढ़ता। भगत कहिंदा रब नूं बह इत्थे, दे कन सुणे अरदास। कहिंदा भी मैं गल कर लगा रब्बा, कन दे के सुन। अच्छा जदो बाणी तुसीं इदां पढ़ोगे ना, गुराह गुरा किनू कहने जिहड़ा सामने बैठे। जदों अपनी हाजरी, गुरु की हाजरी ते निरंकार की हाजरी लैके बाणी पढ़ोगे, तुहाडी सिद्धी रब नाल गल होएगी। नामदेव सिद्धी रब नाल गल करता, की कहिंदा? सतगुर सच्चे पातशाह ए पंडिया, हुण जिन्हां ने बाह फड़ के बाहर किया सी उन्हां नूं कहिंदा ए पंडिया। मोगो ढेड कहता है रब्बा ये मैनू शूद्र कहिंदे ही, तेरी पैज पछुंदी ओला, अज तेरे नां नूं पछुके पाया जाना, मेरा की जाना। ते नाले ये भी कह दिता, मुए हुए जो मुक्त देहोगे मुक्त न जाने कोयला। मरण तो बाद मुक्ति चटनी तेरी, मरण तो बाद किसी ने दसना आके भी मुक्त होया की होया। हुण गल कर, हुण मेला आके कहिंदे फिर रब प्रगट होया। रब पुछदा तू कौन रे, कौन है तू? ਕਹਿੰਦਾ ਮੈਂ ਜੀ ਨਾਮਾ ਹੋ ਜੀ, ਮਾਰੇ ਮੈਂ ਤੇਰਾ ਨਾਮ ਦੇ ਭਗਤ ਆ। ਰੱਬ ਕਹਿੰਦਾ ਫਿਰ ਇੱਥੇ ਕੀ ਕਰਨਾ ਆ? ਹੁਣ ਇਹ ਤੋਂ ਇਹ ਨਾ ਸਮਝ ਲਓ ਵੀ ਵਿਗਿਆਨੀ ਜੀ ਕਹਿ ਰਿਹਾ ਗੁਰਦੁਆਰੇ ਕੀ ਕਰਨਾ ਹੈ। ਇਹ ਤਾਂ ਸਾਡਾ ਸਿੱਖੀ ਦਾ ਸਕੂਲ ਹੈ, ਇਹ ਸਾਡੀ ਕਲਾਸ ਹੈ, ਇੱਥੇ ਆਪਾਂ ਪੜ੍ਹਨਾ ਤੇ ਘਰ ਜਾ ਕੇ ਹੋਮਵਰਕ ਕਰਨਾ, ਜਿਹੜੀ ਨਿਤਨੇਮ ਬਾਣੀ ਪੜ੍ਹਨੀ। ਰੱਬ ਕਹਿੰਦਾ ਫਿਰ ਇੱਥੇ ਕੀ ਲੈਣ ਆਇਆ? ਕਹਿੰਦਾ ਰੱਬ ਜੀ ਮੈਂ ਤੁਹਾਨੂੰ ਮਿਲਣ ਆਇਆ। ਕਹਿੰਦਾ ਰੱਬ ਲੜ ਪਿਆ ਅੱਗੋਂ, ਕਹਿੰਦਾ ਤੈਨੂੰ ਕਿੰਨੇ ਕਿਹਾ ਵੀ ਮੈਂ ਇੱਥੇ ਹੀ ਵੱਸਦਾ, ਕੇਵਲ ਇੱਥੇ ਹੀ ਵੱਸਦਾ? ਇਹਦਾ ਭਾਵ ਜੇ ਕੋਈ ਆਖਿਆ, ਦੇਖੋ ਸਾਡੀ ਨਾਂ ਤੇ ਤੇ ਥਾਂ ਤੇ ਲੜਾਈ ਹੈ। ਉਹ ਕਹਿੰਦਾ ਰੱਬ ਦਾ ਆਹ ਨਾਂ, ਦੂਜਾ ਕਹਿੰਦਾ ਕੋਈ ਆਖਿਆ ਹਿੰਦੂ, ਕੋਈ ਕੁਛ ਕਹਿੰਦਾ, ਕੋਈ ਅੱਲਾ ਕਹਿੰਦਾ, ਕੋਈ ਕਹਿੰਦਾ ਪੱਛਮ ਵਿੱਚ, ਕੋਈ ਕਹਿੰਦਾ ਪੂਰਬ ਵਿੱਚ। ਕਬੀਰ ਹੱਜ ਕਾਬੇ ਹੋ ਜਾਏ ਥਾ, ਅੱਗੇ ਮਿਲਿਆ ਖੁਦਾਏ ਸਾਈ, ਮੁਝਸੋ ਲਰ ਭਰਿਆ ਤੁਝ ਕਿਨ ਪਰਮਾਈ ਗਾਏ। ਤੈਨੂੰ ਕਿਹਨੇ ਆਖਿਆ ਵੀ ਮੈਂ ਇੱਥੇ ਹੀ ਵੱਸਦਾ? ਨਾਲੇ ਨਾਮਦੇਵ ਜਦੋਂ ਦਾ ਰੱਬ ਪੁਜਾਰੀਆਂ ਦੇ ਵੱਸ ਪਿਆ ਏ, ਤੇ ਮੈਨੂੰ ਨੀ ਇੱਥੇ ਰਹਿਣ ਦਿੰਦੇ, ਤੈਨੂੰ ਕਿੱਥੇ ਰਹਿਣ ਦੇਣਗੇ? ਕਹਿਣ ਲੱਗੇ ਫੇ ਰੱਬਾ, ਹੁਣ ਰੱਬ ਹੱਸ ਪਿਆ। ਭਗਤ ਕਹਿੰਦਾ ਰੱਬ ਜੀ ਤੂੰ ਇਸੇ ਕਰਕੇ ਸੋਚਦਾ ਸਾ ਵੀ ਭਗਤ ਦੀ ਬੇਇੱਜ਼ਤੀ ਹੋਵੇ? ਨਹੀਂ ਨਾਮਦੇਵ, ਮੈਂ ਤਾਂ ਇਹ ਸੋਚਦਾ ਸੀ ਇਸ ਵਿਪਰਵਾਦੀ ਜਮਾਤ ਵਿੱਚੋਂ ਤੈਨੂੰ ਧੱਕੇ ਦਿੱਤੇ ਜਾਣ, ਤੇ ਮੈਂ ਤੈਨੂੰ ਚੁੱਕ ਕੇ ਗੁਰੂ ਗ੍ਰੰਥ ਸਾਹਿਬ ਚ ਬਿਠਾ ਦਿਆਂ, ਜਿੱਥੋਂ ਕੋਈ ਤੇਰੀ ਵਾਹ ਵੱਲ ਨਾ ਵੇਖ ਸਕੇ। ਇਹ ਗੁਰੂ ਨਾਨਕ ਦਾ ਸਮਾਜਵਾਦ ਹੈ, ਇਹ ਨਵੀਨਤਾ ਬਣ ਸੀ। ਦੇਖੋ ਛੱਜੀ ਝੂਰ ਨਾ ਗੁੰਗਾ ਸੀ ਤੇ ਨਾ ਬੋਲਾ ਸੀ। ਆਪਾਂ ਤੇ ਹੀ ਸੁਣਦੇ ਨਾ ਛੱਜੂ ਝੂਰ ਗੁੰਗਾ ਸੀ ਬੋਲਾ ਸੀ, ਗੁਰੂ ਹਰਕ੍ਰਿਸ਼ਨ ਮਹਾਰਾਜ ਨੇ ਚਿੱਠੀ ਰੱਖੀ ਤੇ ਭਲਾ ਕਰਤਾ। ਤੁਸੀਂ ਯਾਰ ਧਿਆਨ ਨਾਲ ਇਤਿਹਾਸ ਪੜ੍ਹੋ ਤੇ ਪਤਾ ਚੱਲ ਜੇ, ਉਸ ਵੇਲੇ ਜਿਹੜਾ ਸ਼ੂਦਰ ਆ ਉਹ ਜੇ ਇਤਿਹਾਸ ਪੜ੍ਹੇ, ਗੁਰਬਾਣੀ ਪੜ੍ਹੇ, ਵੇਦ ਸ਼ਾਸਤਰ ਪੜ੍ਹੇ, ਤੇ ਉਹਦੀ ਜ਼ਬਾਨ ਕੱਟ ਦਿੱਤੀ ਜਾਂਦੀ। ਹੁਣ ਜਿਹਦੀ ਜ਼ਬਾਨ ਕੱਟਣ ਦਾ ਡਰ ਹੈ ਉਹ ਚੋਪੀ ਤੇ ਰਹੇਗਾ, ਉਹ ਤੇ ਮੂੰਹ ਬੰਦ ਹੀ ਰੱਖੇ, ਉਹ ਤੇ ਗੁੰਗਾ ਹੀ ਹੋਏਗਾ। ਜਿਹੜਾ ਵੇਦ ਸ਼ਾਸਤਰ ਧਾਰਮਿਕ ਗ੍ਰੰਥਾਂ ਨੂੰ ਸੁਣ ਲਏ, ਉਹਦੇ ਕੰਨਾਂ ਚ ਸਿੱਕਾ ਢਾਲ ਕੇ ਪਾ ਦਿੱਤਾ ਜਾਂਦਾ, ਇਹ ਤਾਂ ਸੁਣਿਆ ਹੀ ਹੈ ਨਾ ਤੁਸੀਂ ਗਾਏ ਵਗਾਏ। ਤੇ ਜਿਹਨੂੰ ਪਤਾ ਹੈ
जे मैं कोई गल सुन के बोली ते कन्ना च सिक्का ढाल दिता जाएगा उते सुन के भी आखेगा भी मैं कुछ नहीं सुनिया। छज्जू झीवर गुरु अंगद साहब जी दियां लगियां होईयां गुरमुखी दियां क्लासां चो निकलिया होया सकोलर सी, रब दा प्यारा सी, सादगी जिंदगी वाला सी, अरदासा करदा सी मारे किते मेरा भी भला करो। हुण जिन्हों शूद्र शूद्र कह के लताड़िया जांदा, धार्मिक ग्रंथ पढ़ नहीं सकता, विद्या पढ़ नहीं सकता, रज के नाल बह नहीं सकता, वह तो हर पक्षों पछड़िया होगा ना, वह तो लोगों का पानी भरेगा, वह फिर बेचारा लोगों के घर च पानी भरता, सैन नाई बुतकारियां वह घर घर सुनिया, हिरदे वसिया पार ब्रह्म, छज्जू झूर दे हिरदे च रब वसदा सी। लोग कहिंदे सन इह कमला रमला, कोई आखे भूत ना, हुण गुरु नानक वखरी चाल चलदा भगतां की चाल निराली, चाला निराली भगतां केरी बिखम मार्ग चलना, भगत दी दुनिया दी बनदी किथे आ, भगत वखरा रस्ता बना के चलदा, असी ते 100 साल पुरानियां लकीरां दे फकीर बने हुए आ, साडे ते बापू दे साह निकलन दी देर आ, जिहनूं कख नहीं पता उह कहिंदी नहीं इदां करना इदां करना। जिन्हें वहम भरमिया साडे घरां च बाणी आपां पढ़दे अमृत असीं छके होए, कोई कहिंदा बापू दे फुल कीरतपुर पौने, कोई कहिंदा किते पौने, जबकि रहत मर्यादा पढ़ो, वह कहिंदे भी चिखा नूं फरोलण नहीं मन मातिया सने अस्थियां जो कुछ इकट्ठा करके वगदे पाणी च पाओ। आपां मानदे किथे, आपां ते उहनां वहमां भरमां च पैसी दे बापू दे मगरों छतरी देनी आ, मगरों जुत्ती जरूर देनी आ, पहला कुछ नहीं देना, पहला भावे भुखा मरदा हो। हुण गुरु नानक वखरे रस्ते ते चलदा है भी आ नवीनतम दे गुरु गोविंद सिंह महाराज नवी राह चलाउंदा है। महाराज दा घर अवतरण होया, भीखन छा गया, कहण लगा भी गुरु कहिंदा भी इन्हां चार दुआरियां च रब कैद नहीं कीता जा सकता, रब ता जर्रे जर्रे विच वसदा है, कण कण विच वसदा है, ओदी बंदगी कोई भी कर सकदा है, ओते जात बरादरी दा कोई बंदिश लाया ही नहीं जा सकता। हुण लोग कहिंदे छज्जू चीवर कमला गुंगा बोला है, गुरु हरकृष्ण महाराज कहिंदे जिन्हों मर्जी लै कहिंदे ओनू लै आओ, ओदी गुंगा बोला ओ कड़ा कदी बोलिया अखर पढ़िया ही कख नहीं। साडा बापू कहिंदा हुंदा सी पुत पढ़ लो साडे लई ते काला अखर काली मझ वर्गा पता ही कख नहीं, तुहाडी जिंदगी च रोशनी आ जाए लै आंदा। महाराज ने कृपा कीती, गुरु हरकृष्ण पातशाह ने कृपा कीती, कहणगे छज्जू कर अर्थ कीते अर्थ। अच्छा पिंगल पर्वत पाल परे खल चतुर बुकीता, अंदले त्रिपुण सिजिया गुरु भेड़ पुनीता, महिमा साधु संग की सुनो मेरे मीता। गुरु कृपा करदा जे महाराज जी दा प्रकाश होया, सारी दुनिया च खुशी दी लहर छा गई, पटने साहब तो असाम च सुनेहा पहुंचा, महाराज ने उथों वधाई दिती, गुरु तेग बहादुर पातशाह ने उथों ही हुक्मनामा लिख के बाल गोबिंद राय नाम रखिया। हुण देखो गुरु गोबिंद सिंह महाराज बचपन दीआं खेडां देखो, वह बचपन दे विच कहिंदे ने भी मैनू नौजवानी चंगे शस्त्र चंगे घोड़े चाहिए, महाराज खेडे ही इदां दीआं खेडदे। हुण उहनां दी मंग तों ही पता चलदा है भी आउण वाले समें च की करनगे। हुण जिहड़े उत्थों दे नवाब ने रहीम बख्श करीम बख्श, उहनां दे मन च है भी सानूं सलामा करे, इस्लाम मत दे अनुसार जदों नवाब दी पालकी नंगे भावे 70 साल दा बुढ़ा होवे ते भावे बच्चा होवे, जोड़ा ला के 7 वार सोके चलामा सलामा करनियां पैंदियां। महाराज हाणियां नाल खेडदे नवाब दी पालकी लंघदी आ, मत्था ते की टेकणे सलाम ते की करनी सगों मूंह चढ़ाउंदे। एक दिन दरवाजा खुल्लिया माता गुजर कौर दे घर दा, सियाणे ताने खलोते आके कहण लगे मां जी सानू पता तुहाडे घर बहुत देर बाद औलाद आई है, जदों इकलौती औलाद होए ते लाड़ लाड़ विच बच्चे विगड़ जांदे आ। मां जी तुसीं बाल गोबिंद राय नूं बड़ा प्यार करदे हो पर अपने बच्चे नूं दसो हाकमां दे नाल किदां बोलीदा है, नवाबां नाल किवें बना के रखी दी, उहनूं रहना सिखाओ। मां जी ने आखिया दसो जी की होया, कहण लगे उलामा लैके आए अज नवाब दी पालकी नंगी, तुहाडे लखते सिगर ने सलाम नहीं कीती।
मां गुजर कौर ने झोली कढ़ के आख्या कहन लगी अज मैं बड़े वड्डिया भागा वाली हाँ मेरे पुत दा उलामा आया अलामा पता कि मां गुजर कौन लगे मैं अरदास कर दी ए उलामा हर मां नूं आवे पता की आवे मां तेरा पुत केवल गुरु ग्रंथ साहिब नूं मत्था टेकदा ए बट भागियां दी चौंकी ते मत्था नहीं टेकदा ए निरंकारियां नूं मत्था नहीं टेकदा ए दूजियां तीजियां नूं मत्था नहीं टेकदा ए पत्थरां ते मत्था नहीं टेकदा तेरा पुत केवल गुरु ग्रंथ साहिब नूं मत्था टेकदा एहो जिहा उलामा ते मिलना चाहीदा मां गुजर कौर आखन लगे मैं अपने पुत नूं इन्नी कु बाणी पढ़ा दित्ती इन्ना कु समझा दित्ता मेरे पुत ने एक बार गुरु ग्रंथ साहिब नूं मत्था टेक दित्ता ए किसे नवाब शबाब हाकू नूं मत्था नहीं जे टेकदा और ना टेकेगा ए उलामा गुरु तेग बहादुर पातशाह को फिर गए उथे पहुंचा भी तुहाडा लखता जिगर जे बच्चा है रहना किदा है समाज विच ए नवाबां दे नाल हुण तों ही बिगाड़न लग गया जे जदो महाराज कोले लामा पहुंचा ना गुरु तेग बहादुर पातशाह ने फिर हुक्मनामा लिखिया कहन लगे गोविंद जो किया सो भला किया जो करेग सो भला होग कहन लगे अबल तो किसी को सलामी देवनी नहीं किसे नवाब नु सलामी नहीं देवनी पर कहन लगे नवाब घर में आए ही बैठे जे भला कल नवाब सरदल टप के घर आ जाए गोविंद की पाम दी देनी सराम दी नहीं देनी बच्चे पता पवान दी की हुंदी सराम दी की हुंदी क्योंकि अज मंजे ही नहीं रहे जिन्हां को मंजे हुंदे सी ना पैंद टैड करी दी सी मंजा टैड कर ली जदों झोली पै जानी पैंद खिचने उहनूं कहिंदे पवान दी ते जिधर सिर रख के सौईंदा सराणा रख के पिल्लो रख के उधर कहिंदे सराम दी कहन लगे गोविंद की पाम दी देनी सराम दी नहीं देनी देखो साडे फरजंद दे पैरां च नवाबां नूं बिठायो सराणे वल नूं बिठायो हुण महाराज जांदे ने गंगा ते बच्चियां दे नाल अज वी देखो बच्चे जिथे पाणी इकट्ठा होवे पत्थर ही सुट्टदे आ ते पाणी उपर नूं आउंदा बड़ा मजा आउंदा लहरां आउंदियां बाल गोविंद राय की सुट्टदे आ जी पता किसे नूं पाणी च की सुट्टिया सोने दा कंगन सिखो एवें नहीं सरबंस दानी महाराज नूं आख्या पहले दिन तो पता चलता भी ये की दाएगा सोने दा कंगन सुटिया मां जी नूं पता लग्या मां जी पुछदे ने कंगन किथे आ जदों जाके दसदे ना मां जी उत्थे सुटिया हुण दूजा कंगन सुट दित्ता मां गुजर कौर बड़े दूर दृष्टि वाले ने बंदगी वाली रूह है जोधा मां है सूरबीर मां है भगत मां है कहन लगी लाल जी पहला तुसी जेड़ा कंगन सुटिया ओ ते चलो भी सुटिया गया पर जेड़ा दुबारे सुटिया इहदे बारे समझाओ यही आख्या सी मां जी ये बड़ा सस्ता जिहा कंगन आ इहदे लई तां कोई भी पाप बेईमानी करके चौकड़ चार टके इकट्ठे करके दुकान तो लिया के पालेगा ते चिट्टा कर कर दिखाएगा मां जी ये एक एक कंगन च किरदार नहीं हैगा इस कंगन च खिलाक नहीं हैगा इस कंगन उच्चा आचरण नहीं हैगा मैं अपने खालसे नूं जिहड़ा कंगन पावांगा बहुत महंगा पावांगा उस कंगन विच किरदार होएगा उस कंगन विच उच्चा इखलाक होएगा उस कंगन विच उच्चा आचरण होएगा लाल जी ओ केड़ा कंगन आ मां जी सर्वलोह दा कड़ा लोहे दा कड़ा लाल जी तुहानूं नहीं पता सोने दा ते लोहे दा बड़ा जमीन समान दा अंतर है नहीं मां जी सोने दा कड़ा ते मुल मिलेगा पर जेड़ा लोहे दा कड़ा ना एते जेड़ा सीस पेटा करेगा ओनू मिलेगा सीस वट्टे लिया होया कंगन है ते कहन लगे सीस ओही पेटा करेगा जिदा किरदार उच्चा होएगा सीस ओही पेटा करेगा जिदा उच्चा आचरण होएगा जिदे जीवन च खिलाक होएगा ओही सीस पेटा करेगा ओही खंडे बाटे दी पौल लेगा ओही खंडे बाटे दा अमृत छकेगा जेड़ा खंडे बाटे दा अमृत छके कड़ा पा लेगा ओ मान महसूस करेगा कि मेरी बांह ते पाया होया केवल कड़ा नहीं मेरी बांह गुरु गोविंद सिंह दे हाथ च पड़ी हुई है सिखो जदों पुत दी बांह पिता फड़ ले उस पुत नूं पता किन्ना माण हुंदा किसे तों डरदा नहीं
एक पिता का पुत्र पढ़ लिख के डिग्री लेके आया ते जदो आया सामने खलोता चार भरा खलोते सन बच्चे जरा ध्यान ना सुने तुहाडे मां बाप दे की परोपकार ने तुहाडे ते पुछिया बेटा तू बड़ा बलवान बन गया बड़ी ताकत वाला बन गया कहिंदा है सब कुछ मैं अपने बापू करके मेरा पिता बलवान सी एक दिन मैं छोटा जिहा सी मैं डियां चुक चुक देखदा सी मेरे बापू ने मैनूं मोढ़ियां ते चुक के समाज दे बराबर कर दिता कहिंदा पुत हुण वेख बापू ने सारी जिंदगी ला के मैनूं पढ़ाया वड्डा कीता मैं अपने बापू करके इत्थे पहुंचा मेरा बापू बड़ा बलवान है बापू नूं बड़ी खुशी होई भी पोते एडा वड्डा कार्ज करके आया उन्हें सारे कुड़म रिश्तेदार भरा साख सके समंदर सदे बड़ा वड्डा फंक्शन कीता मेरा पुत पढ़ के डिग्री लैके आया ते जदों स्टेज ते खलोते ना ते पुत दे मोढ़ियां ते हाथ राके कह लगा पुत दस कहां जरा सारिआं नूं भी कौन बलवान है कहन लगा बापू मैं बलवान हाँ मैं ताकतवर हाँ मैं बहुत बलवान हाँ बापू का सिर नीवा हो गया बापू तखत तो उचर के ना पिछे नूं चला गया निमो चना जा हो गया भी हद हो गई कल कहिंदा सी बापू बलवान है अज कहिंदा मैं बलवान है हुण पति पत्नी का रिश्ता बड़ा गहरा हुंदा है पति दे चेहरे नूं पत्नी पढ़ लैंदी है ਉਹ ਹੌਲੀ ਜਿਹੇ ਪਿੱਛੇ ਉਤਰ ਕੇ ਕਹਿਣ ਲੱਗੀ ਜੀ ਤੁਹਾਨੂੰ ਕੀ ਹੋਇਆ ਇੰਨੇ ਖੁਸ਼ੀ ਖੁਸ਼ਹਾਲੀ ਇੰਨਾ ਖਰਚਾ ਕੀਤਾ ਰਿਸ਼ਤੇਦਾਰ ਤੇ ਤੁਹਾਡਾ ਚਿਹਰੇ ਉਤਰ ਗਿਆ ਕਹਿੰਦਾ ਭਗਵਾਨ ਨੇ ਕਰਾਂ ਕਿ ਜਿਹੜਾ ਕੱਲ ਚੌਂ ਬੰਦਿਆਂ ਚ ਕਹਿੰਦਾ ਸੀ ਮੇਰਾ ਬਾਪੂ ਬਲਵਾਨ ਆ ਅੱਜ ਸੌ ਜਿਹੜੀ ਚ ਕੁੜਮਾ ਜੰਮਾਂ ਦੇ ਸਾਹਮਣੇ ਕਹਿੰਦਾ ਮੈਂ ਬਲਵਾਨ ਇਹਨੇ ਤੇ ਮੇਰੀ ਲਾਹ ਕੇ ਰੱਖਤੀ ਹੁਣ ਉਹ ਮਾਂ ਆਪਣੇ ਪੁੱਤ ਕੋ ਗਈ ਧਿਆਨ ਨਾਲ ਸੁਣਿਓ ਕਹਿਣ ਲੱਗੀ ਬੇਟਾ ਕੱਲ ਤੂੰ ਕਹਿੰਦਾ ਸੀ ਮੇਰਾ ਬਾਪੂ ਬਲਵਾਨ ਹੈ ਅੱਜ ਤੂੰ ਸਾਰਿਆਂ ਦੇ ਸਾਹਮਣੇ ਉਹਦੀ ਬੇਇੱਜ਼ਤੀ ਕਰਦੀ ਕਹਿੰਦਾ ਮੈਂ ਬਲਵਾਨ ਹੈ ਪੁੱਤ ਕਹਿੰਦਾ ਨਹੀਂ ਬੇਬੇ ਤੂੰ ਸ਼ੱਕ ਕਿਉਂ ਕਰਦੀ ਮੇਰਾ ਬਾਪੂ ਬਲਵਾਨ ਹੈ ਬਾਪੂ ਕਰਕੇ ਤਾਂ ਮੈਂ ਇੱਥੇ ਪਹੁੰਚਾ ਹੁਣ ਬਾਪੂ ਕਹਿੰਦਾ ਪੁੱਤ ਤੇਰਾ ਪਤਾ ਨਹੀਂ ਲੱਗਦਾ ਤੂੰ ਬਿਆਨ ਬੜੇ ਬਦਲਦਾ ਕਦੇ ਕਹਿੰਦਾ ਬਾਪੂ ਬਲਵਾਨ ਹੈ ਕਦੇ ਕਹਿੰਦਾ ਮੈਂ ਬਲਵਾਨ ਹੈ ਕਹਿਣ ਲੱਗਾ ਬਾਪੂ ਜਦੋਂ ਕੱਲ ਤੂੰ ਪੁੱਛਿਆ ਸੀ ਉਦੋਂ ਤੂੰ ਸਾਹਮਣੇ ਖੜਾ ਸੀ ਮੈਂ ਕਿਹਾ ਬਾਪੂ ਬਲਵਾਨ ਹੈ ਮੈਂ ਤਾਂ ਬਲਵਾਨ ਹੈ ਪੁੱਤ ਫਿਰ ਅੱਜ ਕੀ ਹੋਇਆ ਕਹਿੰਦਾ ਬਾਪੂ ਅੱਜ ਤੂੰ ਸਟੇਜ ਤੇ ਖੜ ਕੇ ਮੇਰੇ ਮੋਢਿਆਂ ਤੇ ਹੱਥ ਰੱਖਿਆ ਸੀ ਤੇ ਜਿਹਦੇ ਬੱਚੇ ਦੇ ਮੋਢਿਆਂ ਤੇ ਪਿਓ ਦਾ ਹੱਥ ਹੋਵੇ ਉਹ ਬੱਚੇ ਬਲਵਾਨ ਹੁੰਦੇ ਆ ਬਾਪੂ ਕੱਲ ਤੂੰ ਸਾਹਮਣੇ ਖੜਾ ਸੀ ਅੱਜ ਤੇਰਾ ਹੱਥ ਮੇਰੇ ਮੋਢਿਆਂ ਤੇ ਸੀ ਜਦੋਂ ਪਿਓ ਦਾ ਹੱਥ ਮੋਢਿਆਂ ਤੇ ਹੋਵੇ ਨਾ ਉਦੋਂ ਬੱਚੇ ਬਲਵਾਨ ਹੁੰਦੇ ਆ ਸਿੱਖਾ ਆ ਜਿਹੜਾ ਪਾਇਆ ਹੋਇਆ ਕੜਾ ਨਾ ਇਹ ਗੁਰੂ ਗੋਬਿੰਦ ਸਿੰਘ ਦੇ ਹੱਥ ਫੜੀ ਹੋਈ ਤੇਰੀ ਬਾਂਹ ਹੈ ਜਿਹੜੇ ਬਾਂਹ ਗੁਰੂ ਗੋਬਿੰਦ ਸਿੰਘ ਨੂੰ ਫੜਾ ਦਿੰਦੇ ਨੇ ਉਹ ਬੱਚੇ ਹਰ ਮੈਦਾਨ ਚ ਤਾਕਤਵਰ ਹੁੰਦੇ ਨੇ ਉਹਨਾਂ ਦੀ ਸ਼ਾਨ ਵੱਲ ਕੋਈ ਨਹੀਂ ਵੇਖ ਸਕਦਾ ਜੇ ਅਜੇ ਵੀ ਠੰਡੇ ਬਾਟੇ ਦਾ ਅੰਮ੍ਰਿਤ ਨਹੀਂ ਸਕਿਆ ਮਤਾ ਕਿਸੇ ਭੁਲੇਖੇ ਚ ਰਹਿ ਗਏ ਵੀ ਤੁਸੀਂ 2021 ਚੋਂ 22 ਚ 23 ਚ ਆ ਗਏ ਤੁਸੀਂ ਬਹੁਤ ਪਿਛੋਕੜ ਪੁਰਾਣੀਆਂ ਘਸੀਟੀਆਂ ਮਸੀਟੀਆਂ ਚੀਜ਼ਾਂ ਲਈ ਫਿਰਦੇ ਜੇ ਨਵੀਨਤਮ ਚਾਹੀਦਾ ਜੇ ਵਾਕਿਆ ਹੀ ਨਵੀਂ ਜ਼ਿੰਦਗੀ ਚਾਹੀਦੀ ਫਿਰ ਖੰਡੇ ਬਾਟੇ ਦਾ ਅੰਮ੍ਰਿਤ ਛਕੋ ਰਹਿਤ ਮਰਜ਼ਾਦਾ ਦੇ ਧਾਰਨੀ ਹੋਵੋ ਗੁਰਬਾਣੀ ਪੜ੍ਹੋ ਜੀਵਨ ਨਵਾਂ ਹੋਏਗਾ ਨਵਾਂ ਪਲ ਹੋਏਗਾ ਹਰ ਇੱਕ ਨਵਾਂ ਸਵਾਸ ਹੋਏਗਾ ਸਤਿਗੁਰ ਪਾਤਸ਼ਾਹ ਕਿਰਪਾ ਕਰਦੇ ਹੁਣ ਉਸੇ ਹੀ ਨਗਰ ਦੇ ਵਿੱਚ ਸ਼ਿਵਦਤ ਪੰਡਿਤ ਗੰਗਾ ਦੇ ਕੰਢੇ ਮਹਾਰਾਜ ਦੇ ਦਰਸ਼ਨ ਕਰਦਾ ਰਾਣੀ ਮੈਣੀ ਦਰਸ਼ਨ ਕਰਦੀ ਹੈ ਪੁੱਤਰ ਦੀ ਚਾਹਤ ਹੈ ਉਹ ਪੰਡਿਤ ਸ਼ਿਵਦਤ ਕਹਿੰਦਾ ਵੀ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਘਰ ਮਾਤਾ ਗੁਜਰ ਕੌਰ ਨੂੰ ਪੁੱਛੋ ਉਹਨਾਂ ਦੇ ਘਰ ਬੜੀ ਚਿਰਕੀ ਔਲਾਦ ਹੋਈ ਕਹਿਣ ਲੱਗੇ ਫਿਰ ਉਹਨੂੰ ਮਿਲਾਂਗੇ ਕਿੱਥੇ ਬਾਲ ਗੋਬਿੰਦ ਰਾਏ ਦੇ ਕਹਿੰਦੇ ਆਪੇ ਹੀ ਮਿਲੇਗਾ ਉਹਨੂੰ ਘਰ ਬੈਠ ਕੇ ਯਾਦ ਕਰੋ ਗੁਰੂ ਕਿਤੋਂ ਨੀ ਜੇ ਲੱਭਦਾ ਗੁਰੂ ਤਾਂ ਅੰਦਰੋਂ ਲੱਭਦਾ ਜੋ ਬ੍ਰਹਮੰਡੇ ਸੋਈ ਪਿੰਡੇ ਜੋ ਖੋਜੈ ਸੋ ਪਾਵੈ ਕਹਿਣ ਲੱਗੇ ਰੱਬ ਤਾਂ ਤੇਰੇ ਅੰਦਰੋਂ ਮਿਲਣਾ ਉਹ ਰਾਣੀ ਮੈਣੀ ਰਾਜਾ ਫਤਿਹ ਚੰਦ ਘਰ ਚ ਬਹਿ ਕੇ ਯਾਦ ਕਰਦੇ ਨੇ ਇੱਕ ਦਿਨ ਬਾਲ ਗੋਬਿੰਦ ਰਾਏ ਉੱਥੇ ਪਹੁੰਚ ਜਾਂਦਾ ਹੈ ਬੇਬਲ ਪਿਆਰ ਦੇ ਵਿੱਚ ਵੈਰਾਗ ਵਿੱਚ ਇਹ ਆਖਿਆ ਸੀ ਮਾਂ ਮੈਂ ਆ ਗਿਆ ਰਾਣੀ ਮੈਣੀ ਕਹਿੰਦੀ ਬੇਟਾ ਇੱਕ ਵਾਰ ਫਿਰ ਕਹੋ ਮਹਾਰਾਜ ਕਹੀ ਜਾਂਦੇ ਖਵਾਈ ਜਾਂਦੀ ਆਖਰਕਾਰ ਅੱਖ ਖੁੱਲੀ ਕਹਿਣ ਲੱਗੀ ਮਹਾਰਾਜ ਤੁਹਾਡੇ ਚਰਨਾਂ ਚ ਦਰਦਾਸ ਕਰਨੀ ਸੀ ਇਹ ਕੀ ਬਣਿਆ ਮੈਂ ਤੁਹਾਨੂੰ ਵੀ ਪੁੱਤ ਕਹੀ ਗਈ ਕਹਿਣ ਲੱਗੇ ਮਾਂ ਹੁਣ ਗੋਦ ਚ ਬਿਠਾ ਕੇ ਉਠਾਲ ਨਾ ਨਹੀਂ ਪੁੱਤਰ ਜੀ
ਤੁਸੀਂ ਤਾਂ ਮਾਂ ਗੁਜਰ ਕੌਰ ਦੀ ਗੋਦ ਚ ਚਲੇ ਜਾਓਗੇ, ਮੇਰੀ ਤੇ ਗੋਦ ਫਿਰ ਸਕਣੀ ਹੋਏਗੀ। ਨਹੀਂ ਮਾਂ, ਐਸਾ ਕਦੀ ਨਹੀਂ ਹੋਏਗਾ, ਤੂੰ ਯਾਦ ਕਰੇਗੀ, ਮੈਂ ਆਵਾਂਗਾ। ਪੁੱਤ ਦੋ ਪੁੱਤਰ ਹੋਣ ਗੋਦ ਇੱਕ ਹੋਏ ਤੇ ਚੱਲ ਸਕਦੇ, ਪਰ ਪੁੱਤਰ ਇੱਕ ਹੋਏ ਗੋਦਾਂ ਦੋ ਹੋਣੇ ਤੇ ਨਹੀਂ, ਇੱਕ ਤੇ ਸੱਖਣੀ ਰਹੇਗੀ। ਮਹਾਰਾਜ ਕਹਿਣ ਲੱਗੇ, ਮਾਂ ਜੀ ਅੱਖਾਂ ਦੋ ਨੇ, ਜੋਤ ਇੱਕ ਹੈ, ਬਸ ਏਦਾਂ ਹੀ ਗੋਦਾਂ ਦੋ ਨੇ, ਪੁੱਤ ਇੱਕ ਹੈ। ਹੋ ਸਕਦਾ ਮਾਤ ਗੁਜਰ ਕੌਰ ਯਾਦ ਕਰੇ ਲੇਟ ਹੋ ਜਾਵਾਂ। ਮਾਂ ਰਾਣੀ ਮੈਣੀ ਤੂੰ ਜਦੋਂ ਯਾਦ ਕਰੇਗੀ ਤੇਰੀ ਗੋਦ ਵਿੱਚ ਆਵਾਂਗਾ। ਇਹ ਤੋਂ ਅਸੀਂ ਇਹ ਸਿੱਖਾਂਗੇ, ਧੀਆਂ ਪੁੱਤਰ ਦਾਤ ਗੁਰੂ ਦੀ ਹੈ। ਉਲਾਂਭਾ ਨਾ ਕਰੋ, ਸ਼ਿਕਵਾ ਨਾ ਕਰੋ। ਬੇਬੇ ਨਾਨਕੀ ਦੇ ਘਰ ਕਿੰਨੀਆਂ ਸੰਤਾਨਾਂ ਨੇ ਪਤਾ ਕਿਸੇ ਗੱਲ ਨੂੰ? ਬੇਬੇ ਨਾਨਕੀ ਦੇ ਘਰ ਕੋਈ ਧੀ ਪੁੱਤ ਨਹੀਂ ਹੈਗਾ, ਪਰ ਬੇਬੇ ਨਾਨਕੀ ਨੇ ਆਖਿਆ ਸੀ, ਮਾਸੀ ਜੀ ਤੁਸੀਂ ਗੁਰੂ ਨਾਨਕ ਸਾਹਿਬ ਨੂੰ ਮਨੁੱਖਤਾ ਦੇ ਭਲੇ ਲਈ ਪ੍ਰਚਾਰ ਕਰਨ ਦਿਓ, ਮੇਰੇ ਘਰ ਚ ਕੋਈ ਧੀ ਪੁੱਤ ਨਹੀਂ, ਮੈਂ ਆਪਣੇ ਭਰਾ ਦੇ ਪੁੱਤਰਾਂ ਨੂੰ ਭਤੀਜਿਆਂ ਨੂੰ ਪੁੱਤਾਂ ਤੋਂ ਵੱਧ ਪਾਲਾਂਗੇ। ਭਲਾ ਬੇਬੇ ਨਾਨਕੀ ਦੇ ਘਰ ਔਲਾਦ ਨਹੀਂ ਹੋ ਸਕਦੀ? ਪਰ ਇਹ ਤਾਂ ਦਾਤ ਮਾਲਕ ਦੀ ਹੈ ਨਾ, ਉਹ ਤੇ ਸ਼ਿਕਵਾ ਕੀਤਾ ਹੀ ਨਹੀਂ ਜਾ ਸਕਦਾ, ਉਹ ਬਖਸ਼ਿਸ਼ ਕਰੇ ਜਾਂ ਨਾ ਕਰੇ। ਪ੍ਰੋ ਵਿਚਾਰ, ਸਮਾਂ ਪਾ ਕੇ ਸਾਢੇ ਤਿੰਨ ਸਾਲ ਬਾਅਦ ਗੁਰੂ ਤੇਗ ਬਹਾਦਰ ਪਾਤਸ਼ਾਹ ਆਪਣੇ ਲਖਤੇ ਜਿਗਰ ਦੇ ਦਰਸ਼ਨ ਕਰਦੇ ਨੇ, ਪਿਆਰ ਦਿੰਦੇ ਨੇ। ਥੋੜੇ ਸਮਾਂ ਅਨੰਦਪੁਰ ਸਾਹਿਬ ਵੱਲ ਮਾਹੌਲ ਵਿਗੜ ਗਿਆ, ਸਤਿਗੁਰ ਇੱਧਰ ਆ ਗਏ, ਪਿੱਛੇ ਪਰਿਵਾਰ ਬੁਲਾ ਲਿਆ। ਅਨੰਦਪੁਰ ਸਾਹਿਬ ਦੀ ਧਰਤੀ ਦਾ ਨਾਮ ਅਜੇ ਚੱਕ ਨਾਨਕੀ ਹੈ। ਗੁਰੂ ਤੇਗ ਬਹਾਦਰ ਪਾਤਸ਼ਾਹ ਬੈਠੇ ਨੇ, ਸੰਗਤਾਂ ਨੇ ਆ ਕੇ ਮੱਥਾ ਟੇਕਿਆ। ਬਾਲ ਗੋਬਿੰਦ ਰਾਏ ਮੱਥਾ ਟੇਕਣ ਹੀ ਲੱਗੇ ਨੇ, ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਰੋਕ ਦਿੱਤਾ, ਲਾਲ ਜੀ ਤੁਸੀਂ ਰੁਕ ਜਾਓ, ਹੁਣ ਧਿਆਨ ਦੇਣਾ ਇਸ ਘਰ ਦੇ ਵਿੱਚ। ਕਹਿਣ ਲੱਗੇ, ਦੱਸੋ ਤੁਸੀਂ ਕਿਹਨੂੰ ਮਿਲਣ ਲੱਗੇ ਹੋ? ਦੋ ਰਿਸ਼ਤੇ ਨੇ, ਇੱਕ ਪਿਤਾ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ, ਦੂਸਰਾ ਗੁਰੂ ਤੇ ਸਿੱਖ ਦਾ ਰਿਸ਼ਤਾ ਹੈ। ਮਹਾਰਾਜ ਦੱਸਣਾ ਚਾਹੁੰਦੇ ਨੇ ਇਸ ਘਰ ਚ ਕਿਹੜਾ ਰਿਸ਼ਤਾ। ਉਸ ਵੇਲੇ ਬਾਲ ਗੋਬਿੰਦ ਰਾਏ ਨੇ ਸ਼ਬਦ ਪੜਿਆ ਸੀ, ਆਨੰਦ ਭਇਆ ਮੇਰੀ ਮਾਏ, ਸਤ ਗੁਰੂ ਮੈਂ ਪਾਇਆ, ਸਤਿਗੁਰ ਤਾਂ ਪਾਇਆ ਸਹਿਜ ਸੇਤੀ, ਮਨ ਵੱਜੀਆਂ ਵਧਾਈਆਂ, ਮੈਂ ਪਹਿਲਾਂ ਸਿੱਖ ਹੋਣ ਦੇ ਨਾਤੇ ਗੁਰੂ ਨੂੰ ਮਿਲਣ ਲੱਗਾ। ਉਸ ਵੇਲੇ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਕਿਹਾ ਸੀ, ਸਿੱਖੋ ਇਸ ਧਰਤੀ ਦਾ ਨਾਂ ਬਦਲ ਕੇ ਆਨੰਦਪੁਰ ਸਾਹਿਬ ਰੱਖ ਦਿਓ। ਅੱਗੇ ਆ ਗਿਆ ਚਮਕੌਰ ਦੀ ਗੜੀ ਹੈ। ਮਹਾਰਾਜ ਜਦੋਂ ਰਾਤ ਨੂੰ ਥੋੜਾ ਸਭਾ ਡੇਢ ਘੜੀ ਰਾਤ ਗਈ ਜਿਕਰੇ ਖੁਦਾ ਮੈਂ, ਤੇ ਮਹਾਰਾਜ ਉੱਠ ਕੇ ਬਾਹਰ ਆ ਗਏ, ਕੰਧ ਦੇ ਵਿੱਚੋਂ ਤੀਰ ਦੀ ਮਿੱਟੀ ਨੂੰ ਛੇੜ ਕੇ ਪਛਾਣਦੇ ਨੇ। ਮਿੱਟੀ ਕਹਿ ਦਿੱਤੀ ਹੈ ਠਿਕਾਣਾ ਜੇ ਬੂਹੀ ਹੈ। ਉਸ ਵੇਲੇ ਭਾਈ ਦਇਆ ਸਿੰਘ ਕਹਿਣ ਲੱਗੇ, ਮਹਾਰਾਜ ਤੁਹਾਨੂੰ ਨੀਂਦ ਨਹੀਂ ਆਈ? ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਹਾਂ ਸਿੰਘੋ ਮੈਨੂੰ ਨੀਂਦ ਨਹੀਂ ਆਈ। ਮਹਾਰਾਜ ਤੁਹਾਨੂੰ ਸਾਹਿਬਜ਼ਾਦੇ ਯਾਦ ਆਉਂਦੇ ਹੋਣੇ, ਤੁਹਾਨੂੰ ਮਾਂ ਗੁਜਰ ਕੌਰ ਯਾਦ ਆਉਂਦੀ ਹੋਣੀ। ਗੁਰੂ ਗੋਬਿੰਦ ਸਿੰਘ ਕਹਿਣ ਲੱਗੇ, ਦਇਆ ਸਿੰਘ ਮੈਂ ਤੁਹਾਡੇ ਚ ਤੇ ਪੁੱਤਾਂ ਚ ਕਦੇ ਫਰਕ ਸਮਝਿਆ, ਫਿਰ ਏਦਾਂ ਕਿਉਂ ਕਹਿੰਦੇ ਹੋ? ਮਹਾਰਾਜ ਚਲੋ ਫਿਰ ਜੇ ਮਾਂ ਦੀ ਯਾਦ ਨਹੀਂ ਆਉਂਦੀ, ਪਿਤਾ ਦੀ ਯਾਦ ਨਹੀਂ ਆਉਂਦੀ, ਪੁੱਤਰਾਂ ਦੀ ਯਾਦ ਨਹੀਂ ਆਉਂਦੀ, ਮਹਾਰਾਜ ਆਨੰਦਪੁਰ ਸਾਹਿਬ ਦੀ ਤੇ ਯਾਦ ਆਉਂਦੀ ਹੋਣੀ ਨਾ, ਬੜੇ ਪਿਆਰ ਨਾਲ ਵਸਾਇਆ ਸੀ। ਮਹਾਰਾਜ ਕਹਿਣ ਲੱਗੇ, ਸਿੰਘੋ ਆਨੰਦਪੁਰ ਸਾਹਿਬ ਕਿਸੇ ਥਾਂ ਦਾ ਨਾਂ ਨਹੀਂ ਹੈ, ਆਨੰਦਪੁਰ ਸਾਹਿਬ ਤਾਂ ਅਵਸਥਾ ਹੈ, ਜਿੱਥੇ ਤੁਸੀਂ ਬਹਿ ਜਾਓ ਉੱਥੇ ਆਨੰਦਪੁਰ ਸਾਹਿਬ ਹੋ ਸਕਦਾ ਹੈ, ਅੰਦਰ ਆਨੰਦਪੁਰ ਸਾਹਿਬ ਵਸਾਓ, ਅੱਗੇ ਚਲੇ ਜਾਓ। ਮਹਾਰਾਜ ਨੂੰ ਭਾਈ ਦਇਆ ਸਿੰਘ ਕਹਿਣ ਲੱਗੇ, ਸਤਿਗੁਰ ਪਾਤਸ਼ਾਹ ਦੋ ਸਾਹਿਬਜ਼ਾਦੇ ਸ਼ਹੀਦ ਹੋ ਗਏ, ਤਿੰਨ ਪਿਆਰੇ ਸ਼ਹੀਦ ਹੋ ਗਏ। ਦੇਖੋ ਮਹਾਰਾਜ ਨੇ ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਸ਼ਹਾਦਤ ਲਈ ਘੱਲਿਆ, ਉਹ ਸਾਰਾ ਧਿਆਨ ਮੈਂ ਤੁਹਾਡੀ ਪੰਛੀ ਝਾਤ ਪਾਉਣ ਲੱਗਾ, ਸਮਾਂ ਮੇਰਾ ਪੰਧ ਮੁਕਾ ਗਿਆ, ਜਿਵੇਂ ਤੁਸੀਂ ਇਸ਼ਾਰਾ ਕਰ ਦਿੱਤਾ ਮੈਂ ਉਦੋਂ ਫਤਿਹ ਬੁਲਾ ਦਿੱਤਾ। ਸਤਿਗੁਰੂ ਪਾਤਸ਼ਾਹ ਕੋਈ ਸਮਾਂ ਸੀ, ਭਾਈ ਜੈਤਾ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਸੀਸ ਲੈ ਕੇ ਆਨੰਦਪੁਰ ਸਾਹਿਬ ਪਹੁੰਚਾ ਸੀ, ਦਿੱਲੀ ਤੋਂ ਸਿੰਘ ਵੀ ਥੋੜੇ ਰਹਿ ਗਏ, ਫੌਜ ਚੜੀ ਹੋਈ ਹੈ, ਕਿਤੇ ਕੱਲ ਏਦਾਂ ਨਾ ਹੋਵੇ ਵੀ ਚਮਕੌਰ ਦੀ ਗੜੀ ਚੋਂ ਸੀਸ ਤੁਹਾਡਾ ਨਾ ਦਿੱਲੀ ਵੱਲ ਨੂੰ ਜਾਂਦਾ ਹੋਵੇ ਤੇ ਸਾਨੂੰ ਕੁਛ ਸੋਚਣਾ ਚਾਹੀਦਾ। ਮਹਾਰਾਜ ਨੇ ਕਹਿਣ ਲੱਗੇ, ਸਿੰਘੋ ਤੁਹਾਡਾ ਕੀ ਖਿਆਲ ਹੈ, ਮੈਂ ਘੋੜਾ ਨਸਾ ਕੇ ਭੱਜ ਜਾਵਾਂ, ਮੈਂ ਮੌਤ ਤੋਂ ਜ਼ਿੰਦਗੀ ਬਚਾ ਕੇ ਭੱਜ ਜਾਵਾਂ, ਜਿਨ੍ਹਾਂ ਨੂੰ ਅੰਮ੍ਰਿਤ ਦੇ ਕੇ ਅਮਰ ਕੀਤਾ, ਜਾਨਾਂ ਤੋਂ ਪਿਆਰੇ ਪੁੱਤਾਂ ਨੂੰ ਮਰਵਾ ਕੇ ਭੱਜ ਜਾਵਾਂ, ਏਦਾਂ ਨਹੀਂ ਹੋ ਸਕਦਾ।
उस वे भाई दया सिंह भाई मान सिंह भाई धर्म सिंह भाई संगत सिंह पंजा ने बैठ के गुरमता किया महाराज देख रहे ने पे अज मेरा दसिया नुक्ता वरत रहे ने भाई दया सिंह ने पंजा च गुरमता किया ते गुरु गोबिंद सिंह नूं आवाज दित्ती कहण लगे गुरु गोबिंद सिंह तू है गुरु खालसे दा खालसा गुरु तेरा इहदा हुकम पलटाउण दी तैनूं आग्या नहीं तेरी जान अमानत है खालसे दी ए अजाई गवाउण दी आग्या नहीं महाराज खालसे दी कचहरी च पेश होए हुकम मन्निया गुरु गोबिंद सिंह महाराज कहण लगे सिंघो ਤੁਹਾਡਾ ਹੁਕਮ ਸਿਰ ਮੱਥੇ ਆ ਪਰ ਕੁਝ ਮੇਰੇ ਸਵਾਲ ਨੇ ਉਹਦੇ ਚ ਮਹਾਰਾਜ ਨੇ ਆਖਿਆ ਵੀ ਮੈਂ ਤਾੜੀ ਮਾਰ ਕੇ ਜਾਵਾਂਗਾ ਮੈਂ ਲੁੱਕ ਕੇ ਚੋਰੀ ਨਹੀਂ ਜਾਵਾਂਗਾ ਦੱਸ ਕੇ ਜਾਵਾਂਗਾ ਉਹਦੇ ਚ ਮਹਾਰਾਜ ਭਾਈ ਸੰਗਤ ਸਿੰਘ ਨੂੰ ਕੋਲ ਬਿਠਾ ਕੇ ਕਹਿਣ ਲੱਗੇ ਸੰਗਤ ਸਿੰਘ ਆਪਣਾ ਚੋਲਾ ਉਤਾਰ ਭਾਈ ਸੰਗਤ ਸਿੰਘ ਨੇ ਚੋਲਾ ਉਤਾਰਿਆ ਮਹਾਰਾਜ ਨੇ ਆਪਣਾ ਚੋਲਾ ਲਾਇਆ ਤੇ ਸੰਗਤ ਸਿੰਘ ਦੇ ਗਲ ਪਾਤਾ ਮਹਾਰਾਜ ਨੇ ਆਪਣੀ ਕਲਗੀ ਉਤਾਰੀ ਭਾਈ ਸੰਗਤ ਸਿੰਘ ਦੇ ਕਲਗੀ ਲਾਤੀ ਦਸਤਾਰ ਤੇ ਭਾਈ ਸੰਗਤ ਸਿੰਘ ਦੇਖਦਾ ਚੁੱਪ ਹੈ ਜਦੋਂ ਮਹਾਰਾਜ ਨੇ ਭਾਈ ਸੰਗਤ ਸਿੰਘ ਦਾ ਚੋਲਾ ਆਪ ਪਹਿਨ ਲਿਆ ਤੇ ਭਾਈ ਸੰਗਤ ਸਿੰਘ ਦੀਆਂ ਤਾਹਾਂ ਨਿਕਲ ਗਈਆਂ ਮਹਾਰਾਜ ਤੁਸੀਂ ਸ਼ਹਿਨਸ਼ਾਹ ਹੋ ਅੱਜ ਤੱਕ ਸ਼ਹਿਨਸ਼ਾਹਾਂ ਦਾ ਉਤਾਰਾ ਸੇਵਕ ਪਾਉਂਦੇ ਆਏ ਪਰ ਇਹ ਪਹਿਲੀ ਵਾਰ ਏਦਾਂ ਮਹਾਰਾਜ ਨੇ ਫਿਰ ਕਿਹਾ ਦਇਆ ਸਿੰਘ ਮੈਂ ਤੁਹਾਡੇ ਚ ਕਦੇ ਫਰਕ ਨਹੀਂ ਸਮਝਿਆ ਸਤਿਗੁਰ ਪਾਤਸ਼ਾਹ ਤਾੜੀ ਮਾਰ ਕੇ ਪੀਰੇ ਹਿੰਦ ਮੇਰੇ ਵਿੱਚ ਬਚਨ ਕਹਿ ਕੇ ਸਤਿਗੁਰ ਪਾਤਸ਼ਾਹ ਮਾਛੀਵਾੜੇ ਨੂੰ ਗਏ ਮਾਛੀਵਾੜਾ ਮੱਛੀਆਂ ਪਕੜਨ ਵਾਲਿਆਂ ਦਾ ਵਾੜਾ ਵਾੜੇ ਦਾ ਅਰਥ ਹੁੰਦਾ ਏਰੀਆ ਤੇ ਮਾਛੀ ਮੱਛੀਆਂ ਪਕੜਨ ਵਾਲਿਆਂ ਦਾ ਵਾੜਾ ਬਦਲ ਕੇ ਸ਼ਬਦ ਮਾਛੀਵਾੜਾ ਬਣਿਆ ਸਤਿਗੁਰ ਪਾਤਸ਼ਾਹ ਇੱਥੇ ਭਾਈ ਗੁਲਾਬਾ ਜਿਹੜਾ ਕਿਸੇ ਵੇਲੇ ਮਹਾਰਾਜ ਦਾ ਮਸੰਦ ਸੀ ਮਸੰਦ ਪ੍ਰਥਾ ਗੁਰੂ ਗੋਬਿੰਦ ਸਿੰਘ ਨੇ ਬੰਦ ਕੀਤੀ ਹੈ ਘਰ ਆ ਕੇ ਰਹਿਣ ਲੱਗ ਪਏ ਸੀ ਇਹਦੇ ਬਾਗ ਚ ਮਹਾਰਾਜ ਜਾ ਕੇ ਟਿਕੇ ਨੇ ਉੱਥੇ ਸਭ ਤੋਂ ਪਹਿਲਾਂ ਭਾਈ ਗੁਲਾਬੇ ਦੇ ਨੌਕਰ ਨੇ ਮਹਾਰਾਜ ਨੂੰ ਉਸੇ ਝਾੜਾਂ ਚ ਪੈ ਦੇਖਿਆ ਦਿਨ ਦਾ ਚੜਾ ਹੋਇਆ ਭਾਈ ਦਇਆ ਸਿੰਘ ਨਿਗਾਹ ਚੁੱਕ ਚੁੱਕ ਕੇ ਦੇਖ ਰਹੇ ਨੇ ਲੱਭ ਰਹੇ ਨੇ ਕੁਛ ਉਹ ਨੌਕਰ ਦੀ ਨਿਗਾਹ ਭਾਈ ਦਇਆ ਸਿੰਘ ਤੇ ਪਈ ਤੇ ਭਾਈ ਦਇਆ ਸਿੰਘ ਕੋਲ ਜਾ ਕੇ ਉਹਨੇ ਆਖਿਆ ਗੁਰੂ ਕਿਆ ਸਿੱਖਾ ਤੁਹਾਡੇ ਵਰਗਾ ਨਾਲ ਦਾ ਮਿਲਦਾ ਜੁਲਦਾ ਇੱਕ ਰੱਬ ਦਾ ਪਿਆਰਾ ਉਹ ਉੱਥੇ ਸਾਹਮਣੇ ਪਿਆ ਭਾਈ ਦਇਆ ਸਿੰਘ ਉੱਥੇ ਪਹੁੰਚੇ ਮਹਾਰਾਜ ਦੇ ਕੋਲ ਜਾ ਕੇ ਮਹਾਰਾਜ ਦੇ ਚਰਨਾਂ ਵਾਲੇ ਪਾਸੇ ਭਾਈ ਦਇਆ ਸਿੰਘ ਬੈਠ ਗਏ ਭਾਈ ਦਇਆ ਸਿੰਘ ਨੇ ਦੇਖਿਆ ਵੀ ਬੜੇ ਦਿਨਾਂ ਬਾਅਦ ਮਹਾਰਾਜ ਅੱਜ ਟਿਕੇ ਨੇ ਉਠਾ ਲਿਆ ਨਹੀਂ ਹੁਣ ਕੋਲੋਂ ਦੇਖਦਾ ਭਾਈ ਦਇਆ ਸਿੰਘ ਦੀ ਨਿਗਾਹ ਮਹਾਰਾਜ ਦੇ ਚਰਨਾਂ ਚ ਪਈ ਮਹਾਰਾਜ ਜੋੜਾ ਲਾਏ ਸੀ ਚਮਕੌਰ ਸਾਹਿਬ ਦੀ ਗੜੀ ਚ ਜੋੜਾ ਪਾ ਕੇ ਇੱਕ ਤਾਂ ਰਾਤ ਨੂੰ ਜੋੜਾ ਆਵਾਜ਼ ਕਰੇਗਾ ਦੂਜਾ ਸਿੰਘ ਮੈਦਾਨ ਚ ਪੈ ਕੇ ਇਸ ਖੁੱਲੇ ਦਸਤਾਰੇ ਹੋਣਗੇ ਮਹਾਰਾਜ ਨੰਗੇ ਪੈਰੀ ਆਏ ਤੁਸੀਂ ਗੂਗਲ ਤੇ ਗੁਰੂ ਗੋਬਿੰਦ ਸਿੰਘ ਮਾਰਗ ਪਾ ਕੇ ਦੇਖੋ 18 ਮੀਲ ਸਫ਼ਰ ਹੈ ਚਮਕੌਰ ਦੀ ਗੜੀ ਤੋਂ ਮਾਛੀਵਾੜਾ ਕੋਈ 36 ਕਿਲੋਮੀਟਰ ਦਾ ਸਫ਼ਰ ਹੈ ਮਹਾਰਾਜ ਕਿੱਦਾਂ ਗਏ ਨੇ ਨੰਗੇ ਚਰਨੀ ਭਾਈ ਦਇਆ ਸਿੰਘ ਜਦੋਂ ਦੇਖਦੇ ਨਾ ਮਹਾਰਾਜ ਦੇ ਚਰਨਾਂ ਪਰ ਤੇ ਵਿਦਵਾਨ ਨੇ ਬੜੀਆਂ ਪਿਆਰੀਆਂ ਪੰਕਤੀਆਂ ਲਿਖੀਆਂ ਕਹਿੰਦਾ ਸੋਹਣੇ ਉਹਦੇ ਪੈਰ ਤੇ ਗੁਲਾਬੀ ਰੰਗ ਅੱਡੀਆਂ ਅੱਡੀਆਂ ਚ ਖੁੱਬੀਆਂ ਨੇ ਚੂਣਾ ਵੱਡੋ ਵੱਡੀਆਂ ਮਹਾਰਾਜ ਦੇ ਬੜੇ ਸੁੰਦਰ ਚਰਨ ਸੋਹਣੇ ਉਹਦੇ ਪੈਰ ਤੇ ਗੁਲਾਬੀ ਰੰਗ ਅੱਡੀਆਂ ਅੱਡੀਆਂ ਚ ਖੁੱਬੀਆਂ ਨੇ ਚੂਣਾ ਵੱਡੋ ਵੱਡੀਆਂ ਏਡੇ ਏਡੇ ਕੰਡੇ ਵੱਜੇ ਹੋਏ ਚਰਨਾਂ ਦੇ ਵਿੱਚੋਂ ਲਹੂ ਵਗਦਾ ਸੋਹਣੇ ਉਹਦੇ ਪੈਰ ਤੇ ਫੁਹਾਰੇ ਵਾਂਗੂ ਰਿਸਦੇ ਨਵੇਂ ਛਾਲੇ ਬਣੀ ਜਾਣ ਪੁਰਾਣੇ ਜਾਣ ਪਿਸਦੇ ਸੋਹਣੇ ਉਹਦੇ ਪੈਰਾਂ ਵਿੱਚੋਂ ਰਸ ਜਿਹਾ ਚੋਈ ਜਾਂਦਾ ਏ ਇੰਜ ਲੱਗੇ ਜਿਵੇਂ ਮਹਾਰਾਜ ਦੇ ਚਰਨਾਂ ਵਿੱਚੋਂ ਅੱਲਾ ਮੀਆਂ ਰੋਈ ਜਾਂਦਾ ਏ ਮਹਾਰਾਜ ਦੇ ਚਰਨਾਂ ਚੋਂ ਜਿਹੜਾ ਰਸ ਜਿਹਾ ਖੂਨ ਵਗਦਾ ਪਿਆ ਇਹ ਲੱਗਦਾ ਵੀ ਰਸ ਵਗਦਾ ਇਹ ਲੱਗਦਾ ਵੀ ਅੱਲਾ ਮੀਆਂ ਉਹਦੇ ਚਰਨਾਂ ਚੋਂ ਰੋ ਰਿਹਾ ਏਡੇ ਸੱਚ ਤੇ ਏਡੇ ਤਸ਼ੱਦਦ ਮੱਥਾ ਟੇਕਿਆ ਇਹਨਾਂ ਨੂੰ ਪੱਤਿਆਂ ਦੀ ਆਵਾਜ਼ ਪਈ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਉੱਠ ਕੇ ਬਹਿ ਗਏ ਭਾਈ ਦਇਆ ਸਿੰਘ ਮਹਾਰਾਜ ਨੂੰ ਪੁੱਛਦਾ ਕਹਿਣ ਲੱਗਾ ਸਤਿਗੁਰੂ ਪਾਤਸ਼ਾਹ ਸਮਾਂ ਨਹੀਂ ਮਿਲਿਆ ਕਦੇ ਤੁਹਾਡੇ ਨਾਲ ਬਚਨ ਕਰਨ ਦਾ ਬੜੇ ਚਿਰਾਂ ਤੋਂ ਅੱਗੇ ਪਿੱਛੇ ਰਹਿ ਪਰ ਮੇਰਾ ਜੀ ਕਰਦਾ ਤੁਹਾਡੇ ਨਾਲ ਦੋ ਗੱਲਾਂ ਕਰ ਲਾਂ ਫਿਰ ਉੱਥੇ ਭਾਈ ਦਇਆ ਸਿੰਘ ਪੁੱਛਦਾ ਮਹਾਰਾਜ ਵੀ ਤੁਸੀਂ ਕਿਸ ਗੱਲ ਦੇ ਪਿੱਛੇ ਲੱਗੇ ਪਏ ਹੋ ਮਹਾਰਾਜ ਤੁਹਾਡੇ ਬੱਚੇ ਪਿਆਰ ਨਾਲ ਪਾਲੇ ਹੋਏ
ਤੁਸੀਂ ਮਹਾਰਾਜ ਚਮਕੌਰ ਦੀ ਕਿਹੜੀ ਸ਼ਹੀਦ ਹੋ ਗਏ, ਸਿੰਘ ਸ਼ਹੀਦ ਹੋ ਗਏ, ਲੱਗਾ ਹੋਇਆ ਦਾਤਿਆ ਪਿੱਛੇ ਕਿਹੜੀ ਗੱਲ ਦੇ, ਪੁੱਤਰਾਂ ਦੀ ਪੀੜ ਤਾਂ ਪਖੇਰੂ ਵੀ ਨਹੀਂ ਚੱਲਦੇ। ਬੜੇ ਹੀ ਗਰੀਬ ਮਾਪੇ ਜਾਗ ਉੱਤੇ ਪਏ ਨੇ, ਕੱਫਣੋਂ ਬਗੈਰ ਦੱਸ ਕਿਹਦੇ ਪੁੱਤ ਗਏ। ਭਾਈ ਦਇਆ ਸਿੰਘ ਗੱਲਾਂ ਕਰਦਾ, ਕਵਿਤਾ ਵੱਡੀ ਹੈ, ਮੇਰਾ ਸਮਾਂ ਨੇੜੇ, ਮੈਂ ਨੇੜੇ ਰਵਾਂ। ਦਿਨ ਚੜਿਆ ਤੇ ਭਾਈ ਗੁਲਾਬੇ ਦੇ ਘਰ ਖਬਰ ਗਈ ਤੇ ਭਾਈ ਗੁਲਾਬਾ ਗੁਰੂ ਗੋਬਿੰਦ ਸਿੰਘ ਨੂੰ ਘਰ ਲੈ ਗਿਆ। ਹੁਣ ਉਧਰੋਂ ਜਦੋਂ ਭਾਈ ਸੰਗਤ ਸਿੰਘ ਸ਼ਹੀਦ ਹੋ ਗਿਆ, ਉਹਦਾ ਸੀਸ ਸਰਹੰਦ ਖੜਿਆ ਵੀ ਗੁਰੂ ਗੋਬਿੰਦ ਸਿੰਘ ਦਾ ਸੀਸ ਹੈ। ਉਹ ਕਹਿਣ ਲੱਗੇ, ਕਮਲੇ ਓਏ, ਗੁਰੂ ਗੋਬਿੰਦ ਸਿੰਘ ਦਾ ਸੀਸ ਨੀ, ਕਦੇ ਭਾਈ ਉਦੇ ਸਿੰਘ ਦਾ ਸੀਸ ਲੈ ਕੇ ਆ ਜਾਂਦੇ, ਭਾਈ ਕਦੇ ਭਾਈ ਸੰਗਤ ਸਿੰਘ ਦਾ, ਇਹ ਤਾਂ ਗੁਰੂ ਦੇ ਸਿੱਖ ਨੇ। ਉਹ ਐਵੇਂ ਕਹਿੰਦਾ, ਖਾਲਸਾ ਮੇਰਾ ਰੂਪ ਹੈ ਖਾਸ, ਖਾਲਸੇ ਮੈਂ ਹਾਂ ਘਰੋਂ ਨਿਵਾਸ, ਤੁਹਾਨੂੰ ਕੱਲਾ ਕੱਲਾ ਗੁਰੂ ਗੋਬਿੰਦ ਸਿੰਘ ਲੱਗੀ ਜਾਂਦਾ ਹੈ, ਅਜੇ ਗੁਰੂ ਗੋਬਿੰਦ ਸਿੰਘ ਤੁਹਾਡੇ ਹੱਥੀ ਨਹੀਂ ਆਇਆ, ਇਹ ਤਾਂ ਉਹਦੇ ਸਿੰਘ ਹੀ ਆ, ਉਹਨਾਂ ਦੇ ਸੀਸ ਲਈ ਫਿਰਦੇ ਹੋ। ਉਹਨਾਂ ਨੇ ਕਾਲ ਚ ਢੋਲ ਪਾ ਕੇ ਗਲੀ ਗਲੀ ਢੰਡੋਰਾ ਪਟਵਾਇਆ ਕਿ ਗੁਰੂ ਗੋਬਿੰਦ ਸਿੰਘ ਸਰਕਾਰ ਦਾ ਬਾਗੀ ਹੈ, ਜਿਹੜਾ ਫੜਾਏਗਾ ਇਨਾਮ ਪਾਏਗਾ, ਜਿਹੜਾ ਸੇਵਾਵਾਂ ਕਰੇਗਾ ਸਜਾਵਾਂ ਪਾਏਗਾ। ਉਹ ਡੱਗਾ ਪਿੱਟਦਿਆਂ ਬੀਬੀ ਹਰਸ਼ਰਨ ਕੌਰ ਦੀ ਮਾਂ ਨੂੰ ਸੁਣਿਆ ਵੀ ਦੋ ਸਿੰਘ ਪਿਆਰੇ ਸ਼ਹੀਦ, ਤਿੰਨ ਪਿਆਰੇ ਸ਼ਹੀਦ ਹੋ ਗਏ, ਦੋ ਸਾਹਿਬਜ਼ਾਦੇ ਸ਼ਹੀਦ ਹੋ ਗਏ। ਉਹ ਧੀ ਨੂੰ ਆਖਣ ਲੱਗੀ, ਧੀਏ ਅੱਜ ਜੇ ਕਿਤੇ ਤੇਰਾ ਬਾਪੂ ਹੁੰਦਾ ਨਾ ਤੇ ਮੈਂ ਉਹਨੂੰ ਕਹਿੰਦੀ ਜਾ ਸਿੰਘਾਂ ਦਾ ਸੰਸਕਾਰ ਕਰਿਆ, ਭਾਵੇਂ ਸ਼ਹੀਦ ਹੋ ਜਾਂਦਾ, ਮੈਂ ਸ਼ਹੀਦ ਦੀ ਪਤਨੀ ਬਣ ਜਾਂਦੀ। ਉਹ ਵੀ ਇਹ ਜੇ ਤੇਰਾ ਭਰਾ ਹੁੰਦਾ ਨਾ ਮੈਂ ਆਪਣਾ ਪੁੱਤ ਘੱਲਦੀ, ਮੈਂ ਸ਼ਹੀਦ ਪੁੱਤ ਦੀ ਮਾਂ ਬਣਦੀ, ਬਸ਼ਰਤੇ ਅੱਜ ਮੇਰੇ ਕੋਲ ਹੈ ਹੀ ਕੁਛ ਨਹੀਂ। ਉਸ ਵੇਲੇ ਧੀ ਨੇ ਆਖਿਆ, ਹਰਸ਼ਰਨ ਕੌਰ ਨੇ ਕਦੇ ਆਨੰਦਪੁਰ ਸਾਹਿਬ ਜਾਂਦੇ ਹੁੰਦੇ ਸੀ, ਕਦੇ ਬੇਟੀ ਬੀਬੀ ਹਰਸ਼ਰਨ ਕੌਰ ਕਹਿੰਦੀ ਸੀ ਬਾਪੂ ਮੈਨੂੰ ਕੋਈ ਸੇਵਾ ਬਖਸ਼, ਤੇ ਗੁਰੂ ਗੋਬਿੰਦ ਸਿੰਘ ਕਹਿੰਦੇ ਸਨ ਬੇਟਾ ਜਦੋਂ ਸਮਾਂ ਬਣੇਗਾ ਆਪੇ ਹਾਜ਼ਰ ਹੋ ਕੇ ਸੇਵਾ ਕਰੋਗੇ। ਉਸ ਬੀਬੀ ਹਰਸ਼ਰਨ ਕੌਰ ਨੇ ਸੰਸਕਾਰ ਦੀ ਸੇਵਾ ਨਿਭਾਈ, ਉਹਨੂੰ ਨਮਸਕਾਰ। ਜਦੋਂ ਦੁਪਹਿਰਾ ਹੋਇਆ ਬਾਹਰ ਰੌਲਾ ਪਿਆ, ਭਾਈ ਗੁਲਾਬਾ ਥਾਲੀ ਚ ਰੱਖ ਕੇ ਮੋਹਰਾਂ ਤੇ ਸਰੂਪਾ ਮਹਾਰਾਜ ਕੋਲ ਆ ਗਿਆ। ਬੜੀ ਧਿਆਨ ਪੂਰਵਕ ਬੇਨਤੀ ਸੁਣਨ ਵਾਲੀ, ਗੁਰੂ ਗੋਬਿੰਦ ਸਿੰਘ ਤੁਹਾਨੂੰ ਪਿਆਰ ਕਿੰਨਾ ਕਰਦੇ ਨੇ, ਆਪਣੀ ਇਕਾਗਰਤਾ ਬਣਾ ਕੇ ਰੱਖਿਓ, 5 ਮਿੰਟ ਚ ਸਮਾਪਤੀ ਹੈ। ਗੁਲਾਬੇ ਨੇ ਜਦੋਂ ਮੋਹਰਾਂ ਤੇ ਸਰੂਪਾ ਰੱਖਿਆ, ਮਹਾਰਾਜ ਕਹਿਣ ਲੱਗੇ, ਗੁਲਾਬਿਆ ਤੂੰ ਇਹੀ ਚਾਹੁੰਦਾ ਨਾ ਮੈਂ ਤੇਰਾ ਘਰ ਛੱਡ ਜਾਵਾਂ, ਚੁੱਪ। ਮਹਾਰਾਜ ਕਹਿਣ ਲੱਗੇ, ਭਾਈ ਗੁਲਾਬਿਆ ਇਸੇ ਨਗਰ ਚ ਗਨੀ ਖਾਂ ਤੇ ਨਬੀ ਖਾਂ ਰਹਿੰਦੇ, ਜਾ ਉਹਦੇ ਘਰ ਸੁਨੇਹਾ ਦੇ ਦੇ। ਗਨੀ ਖਾਂ ਤੇ ਨਬੀ ਖਾਂ ਦਾ ਜਿਹੜਾ ਨਾਨਕਾ ਘਰ, ਕੋਟਲਾ ਨਿਹੰਗ ਖਾਨ ਰੰਗ ਖਾਨ ਦੇ ਬੱਚੇ ਬੀਬੀ ਉਮਰੀ ਉਹਦੇ ਪੁੱਤਰ ਨੇ, ਮਾਨੋ ਉਧਰੋਂ ਸੁਨੇਹਾ ਆਇਆ ਹੋਇਆ ਸੀ ਕੋਟਲਾ ਨਿਹੰਗ ਖਾਨ ਦਾ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਵਿਚ ਰਹੇ ਨੇ, ਜੇ ਸੇਵਾ ਮਿਲੀ ਤੇ ਸੇਵਾ ਕਰਿਓ। ਗਨੀ ਖਾਨ ਤੇ ਨਬੀ ਖਾਨ ਮਹਾਰਾਜ ਨੂੰ ਆਪਣੇ ਘਰ ਲੈ ਗਏ, ਰੱਜ ਕੇ ਸੇਵਾ ਕੀਤੀ। ਸਮਾਂ ਪਾ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿਣ ਲੱਗੇ, ਗਨੀ ਖਾਨ ਤੇਰੀ ਸਭਾ ਤੇ ਤੇਰੀ ਸ਼ਰਧਾ ਤੇ ਕੋਈ ਸ਼ੱਕ ਨਹੀਂ, ਪਰ ਅਸਾਂ ਅੱਗੇ ਲੰਘਣਾ ਹੈ। ਗਨੀ ਖਾਨ ਨਬੀ ਖਾਨ ਨੇ ਮੰਜੀ ਤਿਆਰ ਕੀਤੀ, 4 ਸੋਟੀਆਂ ਬੰਨੀਆਂ, ਪਰਦੇ ਲਾਏ। ਕਹਿਣ ਲੱਗੇ, ਮਹਾਰਾਜ ਤੁਹਾਡੇ ਚਰਨਾਂ 'ਚ ਜ਼ਖਮ ਬੜੇ ਨੇ, ਅਜੇ ਪੈਦਲ ਚੱਲ ਨਹੀਂ ਸਕਦੇ, ਤੁਸੀਂ ਇਸ ਸਿੰਘਾਸਨ ਤੇ ਮੰਜੀ ਤੇ ਬੈਠੋ, ਅਸੀਂ ਤੁਹਾਨੂੰ ਉੱਚ ਦਾ ਪੀਰ ਬਣਾ ਕੇ ਲੈ ਕੇ ਚੱਲਾਂਗੇ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿਣ ਲੱਗੇ, ਸਿੰਘੋ ਮੈਂ ਤੇ ਸਿੱਖਾਂ ਦੇ ਜਿੱਥੇ ਜੋੜੇ ਪਏ ਹੁਣ ਨੰਗੇ ਚਰਨੀ ਲੰਘਾਂ, ਤੁਸੀਂ ਮੋਢਿਆਂ ਤੇ ਚੁੱਕੋ, ਮੈਂ ਉੱਪਰ ਬੈਠਾ, ਐਸਾ ਹੋ ਨਹੀਂ ਸਕਦਾ। ਉਸ ਵੇਲੇ ਗਨੀ ਖਾਂ ਕਹਿਣ ਲੱਗਾ, ਮਹਾਰਾਜ ਸਾਡੇ ਚ ਰਿਵਾਜ ਹੈ ਵੱਡਿਆਂ ਨੂੰ ਉੱਚ ਦੇ ਪੀਰ ਬਣਾ ਕੇ ਲੈ ਕੇ ਜਾਣਾ। ਓਏ ਦਾਤਿਆ ਤੂੰ ਤੇ ਸਰਬੰਸ ਦਾਨੀ ਹੈ, ਤੂੰ ਸਾਰੀ ਦੁਨੀਆਂ ਦਾ ਉੱਚ ਦਾ ਪੀਰ ਹੈ। ਅੱਗੇ ਗਨੀ ਖਾਂ ਨਬੀ ਖਾਂ, ਪਿੱਛੇ ਭਾਈ ਮਾਨ ਸਿੰਘ, ਭਾਈ ਧਰਮ ਸਿੰਘ ਨੇ ਚੁੱਕਿਆ, ਭਾਈ ਦਇਆ ਸਿੰਘ ਚੌਰ ਸਾਹਿਬ ਕਰਦੇ ਮਹਾਰਾਜ ਅੱਗੇ ਗਏ। ਜਦੋਂ ਗਨੀ ਖਾਂ ਛੱਡ ਕੇ ਮੁੜਿਆ, ਮਹਾਰਾਜ ਨੇ ਇੱਕ ਹੁਕਮਨਾਮਾ ਲਿਖ ਕੇ ਦਿੱਤਾ, ਤੁਸੀਂ ਮੇਰੇ ਅਲੀਕ ਪੁੱਤਰ ਹੋ। ਗਨੀ ਖਾਂ ਨੇ ਲਿਆ ਕੇ ਉਹ ਆਪਣੇ ਅਲਮਾਰੀ ਚ ਰੱਖ ਦਿੱਤਾ, ਰੁਮਾਲਿਆਂ ਚ ਲਪੇਟ ਕੇ ਰੋਜ਼ ਪੜ੍ਹਦਾ, ਮੱਥਾ ਟੇਕਦਾ। ਗਨੀ ਖਾਂ ਦੀ ਧੀ ਕਹਿਣ ਲੱਗੀ, ਅੱਬਾ ਇਸ ਰੁਮਾਲੇ ਚ ਕੀ ਹੈ, ਕੀ ਦੇਖਦਾ ਰਹਿੰਦਾ, ਪੜ੍ਹਦਾ ਰਹਿੰਦਾ। ਗਨੀ ਖਾਂ ਕਹਿੰਦਾ, ਧੀਏ ਜਦੋਂ ਗੁਰੂ ਗੋਬਿੰਦ ਸਿੰਘ ਗਏ ਸੀ ਤੇ ਲਿਖ ਕੇ ਦੇ ਗਏ ਸੀ, ਤੁਸੀਂ ਮੇਰੇ ਅਲੀਕ ਪੁੱਤਰ ਹੋ, ਅੱਬਾ ਇਹਦਾ ਅਰਥ ਕੀ ਹੈ। ਕਹਿਣ ਲੱਗੇ, ਜਦੋਂ ਮਹਾਰਾਜ ਦੇ 4 ਪੁੱਤਰ ਸ਼ਹੀਦ ਹੋਏ ਨਾ, ਸਿੱਖਾਂ ਪੁੱਛਿਆ ਸੀ, ਮਹਾਰਾਜ ਤੁਹਾਡੇ 4 ਪੁੱਤਰ ਸ਼ਹੀਦ ਹੋ ਗਏ, ਤੁਹਾਨੂੰ ਦੁੱਖ ਨਹੀਂ ਲੱਗਾ? ਮਹਾਰਾਜ ਨੇ ਕਿਹਾ, ਦਇਆ ਸਿੰਘ ਇੱਥੇ 4 ਲਕੀਰਾਂ ਖਿੱਚੋ। ਖਿੱਚੀਆਂ? ਕਹਿੰਦੇ ਹੁਣ ਮਿਟਾ ਦਿਓ। ਜਦੋਂ ਮਿਟਾਤੀਆਂ, ਮਹਾਰਾਜ ਕਹਿਣ ਲੱਗੇ, ਦਇਆ ਸਿੰਘ 4 ਲਕੀਰਾਂ ਖਿੱਚੀਆਂ, ਕੋਈ ਖੁਸ਼ੀ ਹੋਈ?
मारे लकीरा खिंचन दी खुशी का दी कह लगे दया सिंह चार लकीरा मिटाइया कोई गमी होई महाराज च गमी का दी कह लगे बस चार पुत्र मेरी जिंदगी च लकीरा बन के आए सी लकीरा मिट गईया तो गमी का दी पर कह लगे अब्बा आते अलीक पुत्र कह लगे बेटा खून दे रिश्ते खत्म हो जांदे ने पर प्यार दे रिश्ते कदी नहीं मुकदे गुरु गोबिंद सिंह ने अपने पुत्रा नु चार लकीरां आख्या पर तुहानू आख्या मेरे अलीक पुत्र ने ए कदी नहीं खत्म हो सकदे खालसा गुरु दा कदी खत्म नहीं हो सकदा सिखा गुरु गोबिंद सिंह ने चार पुत्र वार के आख्या सी इन पुत्रन के शीश पर वार दिए सुत चार चार पया तो क्या हुआ जीवित कई हजार ओ सिंगो खंडे बाटे दा अमृत छाके बाबा जी सिंह बन जाओ गुरु गोबिंद सिंह दे पुत्र बन जाओ बस आखरी को बेनती ओ धी गनी खां दी धी कहन लगी अब्बा कि गुरु गोबिंद सिंह नु सारे पिता कहंदे ने ध्यान देना इत्थे दादा बैठा ओ भी आखेगा गुरु गोबिंद सिंह पिता पुत्र बैठा ओ भी आखेगा गुरु गोबिंद सिंह पिता पोतरा भी आखेगा गुरु गोबिंद सिंह पिता बापू अब्बा जान सारे ओनु पिता ही कहंदे ने हां ते ये सारे गुरु गोबिंद सिंह नु पिता ही कहंदे ने अब्बा फिर उन्हें अपने पुत्र वार के ते पुत्र तुहानू मान लिया ते गुरु गोबिंद सिंह पुत्रां वाला प्यार ते तुहाडे तो लेंदा होवेगा ओदे पोतरे पोतरियां किथे ने गनी खां चुप है ओ प्यार दी रूप जी आखण लगी अब्बा जे तेनू गुरु गोबिंद सिंह मिले ओनू कह दई मैं पोती मैं गुरचरना नाल परोती मैं आप आ रहा मोती मैं गुरचरना नाल पुरोती मैं पोती कह दे गनी खां दी धी गुरु गोबिंद सिंह तेरी पोतरी है सिखो तुसी ते गुरु गोबिंद सिंह दे पुत्र बनो फिर पुत्र पोतरी अगे होणगे खंडे बाटे दा अमृत छको गुरु वाले बनो नवे साल दी आमद गुरु गोबिंद सिंह महाराज दा प्रकाश गुरु ने सानू साहब मेरा नीत नवा सदा सदा दा तार केवल डायरिया केवल डेटा केवल कैलेंडर चेंज कीतिया कख नहीं बनना बाणी बढ़ के अपनी चेतनता नू बदलो अपने जीवन नू बदलो फिर साडा नवा साल मुबारक है सारी संगत दा धन श्री गुरु ग्रंथ साहिब जीयां दा धन्नवाद प्रबंधक कमेटी सत्कार योग भाई साहब भाई गुरमीत सिंह जी जिन्हां नू बिल्लू भाजी कहने आपां मैंबर साहिबान दिल्ली से गुरुद्वारा प्रबंधक कमेटी सारियां दा धन्नवाद सिख कौम दी महान हस्ती सत्कार योग सन्मान योग भाई साहब भाई रविंदर सिंह जी दरबार साहिब तों सन्माने होए कीर्तनीए सिख कौम दी शान पहुंचे ने उन्हां नू जी आया दास कोलो बोलदियां होईयां भुल्लां दी मुआफी बुलाओ फतेह गज के आखो जी वाहेगुरु जी का वाहेगुरु जी।